10 ਲੱਖ ਦੀ ਫੌਜ ਦੇ ਨਾਲ ਮੱਥਾ ਲਾਇਆ ਹੈ ਔਰ ਜਿੱਤ ਪ੍ਰਾਪਤ ਕੀਤੀ ਹੈ। ਇਧਰਲੀ ਸਾਈਡ ਦੇਖਾਂਗੇ ਕਿਸ਼ਨਗੜ੍ਹ ਵਾਲਾ, ਆਹ ਗੁਰਦਿੱਤ ਕੋਸ਼ਿਸ਼ ਕਰਦਾ ਹੈ। ਆਹ ਕਿਹੜਾ ਇਸ ਵੇਲੇ ਧਾਵੀ ਨੇ ਜੋੜ ਦਿੱਤਾ ਹੈ ਪੁਆਇੰਟ, ਜਿਹੜਾ ਇਸ ਵੇਲੇ ਰਿਟਰ ਨੇ ਜੋੜ ਦਿੱਤਾ ਹੈ ਕਬੱਡੀ। ਹਾਂ ਨੌਜਵਾਨ ਕਹਿੰਦੇ ਸੱਤੂ ਨੇ ਪਹਿਲੇ ਵੀ ਜਫਾ ਕਮਾਲ ਦਾ ਲਾਇਆ, ਆਹ ਰੇਡ ਦੇ ਬੂਟੇ ਬਾਈ ਵੇਖਣਾ ਵੀ ਗੱਲ ਇਸ ਵੇਲੇ ਇੰਤਜ਼ਾਰ ਹੈ ਹੂਟਰ ਦਾ ਪਰ ਪਰ ਖਿੱਚਦਾ ਖੇਡ ਮੈਦਾਨ ਦੇ ਵਿੱਚ ਪਾ ਰਿਹਾ ਕਬੱਡੀ ਤੇ ਜਾਫੀ ਖੰਡੂਰ ਸਾਹਿਬ ਦੀ ਧਰਤੀ ਦਾ ਇਹਨੂੰ ਸੰਤੂ ਕਹਿੰਦੇ ਆ। ਵੜਿੰਗ ਪਿੰਡ ਹੈ ਮੇਰੇ ਵੀਰੇ ਵਾਲਾ, ਦਿੱਲੀ ਦੁਨੀਆ ਦਾ ਤਜਰਬੇਕਾਰ ਹੈ। ਇਧਰੀ ਸਾਈਡ ਪੱਲੇ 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 ਅਮਨ ਬਿੱਲੀ ਤੇ ਨਾਲ ਕਹਿੰਦੇ ਮੀਰਪੁਰੀਏ ਸੁਖਮਨ ਦੇ ਨਾਲ ਉਹ ਪਟਾਕੇ ਪੈਂਦੇ ਕਾਕੇ ਖੇਡੇ ਸਦੀ ਗੁਲਾਮੀ ਸਹਿੰਦੇ ਨਾਲ ਲੱਲੀਆਂ ਵਾਲਾ ਇੱਕ ਜੋਰ ਨਾਲ ਜਫੇ ਲਾਉਂਦਾ ਹੈ, ਖਰੇ ਖਰੇ ਢਾਉਂਦਾ ਮੇਰੇ ਵੀਰੋ। ਆਹ ਵੇਖਦਾ ਵੀ ਇਸ ਵੇਲੇ ਅਜੇ ਕਾਲਮਾ ਦਾ ਤੇ ਲੱਲੀਆਂ ਵਾਲੇ ਬਿੱਲੀ ਦੇ ਦਰਮਿਆਨ ਪਈ ਹੋਈ ਟੱਕਰ ਲੱਗਿਆ ਪਿਆ ਜੋਰ ਸਵਾ ਪੀਂਦਾ ਯਾਰ। ਵੱਲੋਂ ਬਹੁਤ ਬਹੁਤ ਧੰਨਵਾਦ। ਆ ਨੌਜਵਾਨ ਪੁਰਾਣਾ ਪਾਪੀ ਹੈ, ਤਗੜਾ ਜਾਫੀ ਹੈ ਮੇਰੇ ਵੀਰੋ, ਖੰਡੂਰ ਸਾਹਿਬ ਦੀ ਧਰਤੀ ਦਾ ਸੱਤੂ, ਕੈਨੇਡਾ ਇੰਗਲੈਂਡ ਕਹਿੰਦੇ ਅਮਰੀਕਾ ਟੋਮਾ ਬੋਰਡ ਵਾਲਾ ਅੱਜ ਕੈਰੋ ਦੇ ਕੱਪ ਦੇ ਸਿਰੇ ਦਾ ਜਫਾ ਲਾ ਗਿਆ ਮੇਰੇ ਵੀਰੋ। ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਸੂਰਵੀਰ ਯੋਧਿਆਂ ਦੀ ਧਰਤੀ ਹੈ ਔਰ ਪੰਜਾਬੀਆਂ ਦੀ ਹਰਮਨ ਪਿਆਰੀ ਖੇਡ ਕਬੱਡੀ ਮੰਨੀ ਜਾਂਦੀ ਹੈ। ਪੰਜਾਬ ਦੇ ਵਿੱਚ ਵੱਡੇ ਵੱਡੇ ਕਬੱਡੀ ਕੱਪ ਹੁੰਦੇ ਹੈ ਔਰ ਸਾਰੇ ਕੱਪ ਕਰਵਾਉਣ ਵਾਲੇ ਪ੍ਰਬੰਧਕਾਂ ਦਾ ਮੇਰੇ ਵੀਰੋ ਜਦੋਂ ਮਿਹਨਤ ਕਰਦੇ ਟੂਰਨਾਮੈਂਟ ਨੂੰ ਕਰਵਾਉਣ ਦੇ ਲਈ ਉਹਨਾਂ ਦੇ ਦਿਲ ਦੀ ਇੱਛਾ ਹੁੰਦੀ ਵੀ ਸਾਡਾ ਟੂਰਨਾਮੈਂਟ ਸਾਡਾ ਕਬੱਡੀ ਕੱਪ ਜਿਹੜਾ ਹੈ ਉਹ ਦੁਨੀਆ ਦੇ ਵਿੱਚ ਵੱਖਰਾ ਬਣ ਜਾਵੇ। ਪਰ ਕੈਰੋ ਦੀ ਪ੍ਰਬੰਧਕ ਕਮੇਟੀ ਇਹ ਸਪੌਂਸਰ ਭਾਗਾਂ ਵਾਲੇ ਹੈ ਜਿਨ੍ਹਾਂ ਤੇ ਕਿਰਪਾ ਹੈ ਮਹਾਂਪੁਰਸ਼ਾਂ ਦੀ, ਹਰ ਸਾਲ ਇਹ ਕਬੱਡੀ ਕੱਪ ਦੁਨੀਆ ਦੇ ਵਿੱਚ ਵੱਖਰਾ ਬਣ ਜਾਂਦਾ ਹੈ। ਇੱਥੋਂ ਦਾ ਡਿਸਿਪਲਿਨ ਵੇਖ ਕੇ, ਟੀਮਾਂ ਵੇਖ ਕੇ, ਪ੍ਰਬੰਧ ਵੇਖ ਕੇ ਦਿਲ ਖੁਸ਼ ਹੋਇਆ। ਬਹੁਤ ਬਹੁਤ ਮੁਬਾਰਕਬਾਦ ਹੈ। ਮੁਕਾਬਲਾ ਵੀ ਬੜਾ ਤਕੜਾ ਦੋਨੋਂ ਟੀਮਾਂ ਦੇ ਦਰਮਿਆਨ ਇਸ ਵੇਲੇ ਸ਼ੁਰੂ ਹੋ ਚੁੱਕਿਆ ਹੈ। ਆਹ ਨੌਜਵਾਨ ਕੱਟਾਂ ਵਾਲਾ ਖੇਡ ਮੈਦਾਨ ਦੇ ਵਿੱਚ ਪਾ ਰਿਹਾ ਕਬੱਡੀ ਤੇ ਜਾਫੀ ਖੰਡੂਰ ਸਾਹਿਬ ਦੀ ਧਰਤੀ ਦਾ ਇਹਨੂੰ ਸੰਤੂ ਕਹਿੰਦੇ ਆ। ਵੜਿੰਗ ਪਿੰਡ ਹੈ ਮੇਰੇ ਵੀਰੋ, ਪਰ ਆਹ ਰੇਡਰ ਬੜੀਆਂ ਕਮਾਲ ਦੀਆਂ ਕਬੱਡੀਆਂ ਪਾਉਂਦਾ ਹੈ, ਤਕੜਾ ਨੰਬਰ ਇਸ ਵੇਲੇ ਕਹਿੰਦੇ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ। ਇੱਕ ਪਾਸੇ ਬਾਬਾ ਬਲਵਿੰਦਰ ਸਿੰਘ ਦੀ ਕਬੱਡੀ ਕਲੱਬ ਖੰਡੂਰ ਸਾਹਿਬ ਹੈ ਤੇ ਦੂਸਰੇ ਪਾਸੇ ਕਹਿੰਦੇ ਨੱਥੂ ਚੱਕ ਦੀ ਟੀਮ, ਬਾਬਾ ਬਿਸ਼ਨ ਦਾਸ ਜੀ ਨੱਥੂ ਚੱਕ ਕਬੱਡੀ ਕਲੱਬ ਲਾਲੀ ਵੀ ਰੋੜਾਂ ਦੀ ਟੀਮ ਖੇਡ ਰਹੀ ਹੈ। ਆਓ ਸਾਹਮਣੇ ਪਈ ਹੋਈ ਨੌਜਵਾਨ ਗਬਰੂ ਦੀ ਕਬੱਡੀ, ਚਾਰ ਜਾਫੀ ਤਿਆਰ ਨੇ, ਸ਼ਕਤੀਮਾਨ ਸੰਘਵਾਲ ਵਾਲਾ ਲੱਲੀਆਂ ਵਾਲਾ ਬਿੱਲੀ ਹੈ ਔਰ ਸਾਹਮਣੇ ਨੌਜਵਾਨ ਦੀ ਕੀਤੀ ਹੋਈ ਕੋਸ਼ਿਸ਼। ਮੁਕਾਬਲਾ ਸੱਤ ਦੋਨੋਂ ਕਬੱਡੀ ਖਿਡਾਰੀਆਂ ਦੇ ਦਰਮਿਆਨ। ਇਹ ਹੈ ਨੌਜਵਾਨ ਦਲਵੀਰ ਮੇਰੇ ਵੀਰੋ, ਆਓ ਵੱਜ ਰਿਹਾ ਇਸ ਵੇਲੇ ਕੋਸ਼ਿਸ਼ ਕੀਤੀ ਹੋਈ, ਲੈ ਵੀ ਵਰਿੰਦਰ ਕਰ ਰਹੇ ਸਿਫਤ ਮੁੰਡੇ ਦੀ। ਨੌਜਵਾਨ ਇਸ ਵੇਲੇ ਬਾਰਡਰ ਬੈਲਟ ਦੇ ਵਿੱਚ ਆਇਆ ਕਲਸਾ ਦਾ ਗੁਰਵੀਰ, ਧੰਨ ਧੰਨ ਕਰਵਾ ਗਿਆ ਲਾ ਚੋਟੀ ਦਾ ਜੱਫਾ, ਮੁੰਡੇ ਨੇ ਕਮਾਲ ਕਰ ਦਿੱਤੀ ਹੈ ਜਿਹਨੇ ਜਲੰਧਰ ਵਾਲਾ ਇਸ ਵੇਲੇ ਆਓ ਕਬੱਡੀ ਕਬੱਡੀ ਕਰਦਾ ਅੱਗੇ ਨੂੰ ਵੱਜ ਕੇ। ਇਹ ਕਹਿੰਦੇ ਪਿਛਲੇ 2 ਸਾਲਾਂ ਤੋਂ ਇੰਗਲੈਂਡ ਦੇ ਖੇਡ ਮੈਦਾਨਾਂ ਵਿੱਚ ਖੇਡਦਾ ਆ ਰਿਹਾ ਮੇਰੇ ਵੀਰੋ, ਗੋਰੇ ਦਾ ਜਗਰਾਲ ਪਿੰਡ ਹੈ ਇਸ ਵੇਲੇ ਕਬੱਡੀ ਪਾ
ਹਾਰ ਹੈ ਨੱਥੂ ਚੱਕ ਦੀ ਟੀਮ। ਲਾਲੀ ਸਿੱਧੂ ਦਾ ਜੁਗਾ ਕਨੇਡਾ, ਹੈਪੀ ਪੰਨੂ ਯੂਕੇ, ਟੈਰੀ ਕਨੇਡਾ ਮਿੱਠੀ ਸਿੱਧੂ ਤੇ ਜੋਵਨ ਫੌਜੀ ਚਮਕੌਰ ਜਰਮਨੀ ਤੇ ਸਾਹਿਬ ਦੁੱਬਲੀ ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਇਸ ਖੇਡ ਕਲੱਬ ਦੇ ਲਈ। ਲਓ ਸਾਹਮਣੇ ਕਬੱਡੀ ਪੈਣ ਜਾ ਰਹੀ ਵਰਿੰਦਰ ਕਰ ਸਿਫਤ ਨੌਜਵਾਨ ਦੀ। ਲਓ ਇਧਰਲੀ ਸਾਈਡ ਨੌਜਵਾਨ ਕੰਮੂ ਭਲਵਾਨ ਦਾ ਤਰਾਸ਼ ਹੈ ਖਿਡਾਰੀ ਗੁਰਲਾਲ ਨੌਜਵਾਨ, ਛੋਟੀ ਉਮਰ ਦੇ ਵਿੱਚ ਯੂਰਪ ਦੇ ਮੈਦਾਨਾਂ ਦੇ ਵਿੱਚ ਖੇਡਣ ਵਾਲਾ ਇਸ ਵੇਲੇ। ਆਓ ਕਬੱਡੀ ਕਬੱਡੀ ਕਰਦਾ ਕਿਨਵਾ ਚੁੱਕਿਆ ਇੱਕ ਕੰਨੀ ਤੇ ਕਹਿੰਦੇ ਸ਼ਕਤੀਮਾਨ ਖੜਾ। ਆਓ ਸੰਘਵਾਲ ਵਾਲੇ ਦੇ ਨਾਲ ਟੱਕਰ ਹੋਈ ਹੈ ਤੇ ਪੁਆਇੰਟ ਜਿਹੜਾ ਰੇਡਰ ਨੇ ਜੋੜ ਦਿੱਤਾ ਹੈ। ਜਦੋਂ ਆਹ ਪੁਆਇੰਟ ਪ੍ਰਾਪਤ ਕਰਕੇ ਮੱਝ ਉਲਿਓ ਐਕਸ਼ਨ ਕਰਦਾ ਹੈ, ਫਿਰ ਦਰਸ਼ਕ ਭੰਗੜੇ ਪਾਉਂਦੇ ਹੈ। ਟਿੱਬੇ ਵਾਲਾ ਇਸ ਵੇਲੇ ਹੈਰੀ, ਆਓ ਇਸ ਵੇਲੇ ਨੌਜਵਾਨ ਗੁਰੂ ਦਾ ਖਾਲਸਾ ਕਬੱਡੀ ਪਾ ਹੈਰੀ ਕਬੱਡੀ ਪਾ ਰਿਹਾ ਸੰਤ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲੇ। ਬਹੁਤ ਵੱਡਾ ਤੇ ਸੰਸਕਾਰਿਤ ਨਾਮ ਹੈ ਰੱਬ ਦਾ ਨਾਮ ਮੇਰੇ ਵੀਰੋ, ਜਿਨ੍ਹਾਂ ਦੀ ਬਹੁਤ ਵੱਡੀ ਦੇਣ ਹੈ ਖੇਡ ਕਬੱਡੀ ਨੂੰ। ਉਹਨਾਂ ਦੀ ਭਰਮੀ ਹਾਜ਼ਰੀ, ਉਹਨਾਂ ਦੇ ਆਸ਼ੀਰਵਾਦ ਹੇਠ ਇਹ ਕਬੱਡੀ ਕੱਪ ਜਿਹੜਾ ਖੇਡਿਆ ਜਾ ਰਿਹਾ ਹੈ। ਆਓ ਸਾਹਮਣੇ ਨੌਜਵਾਨ ਗੱਭਰੂ ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਤੇ ਵਰਿੰਦਰ ਗੱਲ ਕਰ ਰਿਹਾ। ਨਾਲ ਇਧਰਲੀ ਸਾਈਡ ਮੀਰਪੁਰੀ ਆ ਸੁਖਮਨ ਕਬੱਡੀ ਪਾ ਰਿਹਾ ਔਰ ਚਾਰ ਦੇਖਾਂਗੇ ਹੁਣ। ਚਾਰਾਂ ਦੇ ਵਿੱਚੋਂ ਲੱਲੀ ਵਾਲਾ ਦਿੱਲੀ ਦੁਨੀਆ ਦਾ ਤਜਰਬੇਕਾਰ ਹੈ। ਇਧਰੀ ਸਾਈਡ ਪੱਲੇ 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 ਅਮਨ ਬਿੱਲੀ ਤੇ ਨਾਲ ਕਹਿੰਦੇ ਮੀਰਪੁਰੀਏ ਸੁਖਮਨ ਦੇ ਨਾਲ ਉਹ ਪਟਾਕੇ ਪੈਂਦੇ ਕਾਕੇ ਖੇਡੇ ਬੀਤਦਾ ਸਮਾਂ ਉਹ ਜੱਫਾ ਵਧੀਆ ਲੱਗਾ ਤੇ ਤਾੜੀਆਂ ਮਾਰ ਦੋ ਬਿੱਲੀ ਦੇ ਲਈ। ਕਹਿੰਦੇ ਸੰਦੀਪ ਦੇ ਪਿੰਡ ਦਾ ਬਿੱਲੀ ਲੱਲੀਆਂ ਵਾਲਾ ਤਗੜਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ ਨੱਥੂ ਚੱਕ ਦੀ ਟੀਮ ਦੇ ਲਈ। ਲਾਓ ਹੁੰਦਾ ਨੌਜਵਾਨ ਖੀਰਾ ਵਾਲੀ ਦੀ ਧਰਤੀ। ਕਹਿੰਦੇ ਭਾਜੀ ਹੋਣਾ ਦਾ, ਚੰਨੇ ਹੋਣਾ ਦਾ, ਗੱਗੀ ਹੋਣਾ ਦਾ, ਤਾਰੀ ਹੋਣਾ ਦਾ ਪਿੰਡ ਹੈ ਮੇਰੇ ਵੀਰੋ, ਸਿੱਪੀ ਹੋਣਾ ਦਾ। ਆਓ ਸਾਹਮਣੇ ਇਸ ਵੇਲੇ ਹਿੰਦੇ ਦੀ ਪਈ ਹੋਈ ਕਬੱਡੀ ਚਾਰ ਜਾਫੀਆਂ ਦੇ ਵਿੱਚ ਇੱਕ ਕੰਨੀ ਤੇ ਗੁਰਦਿੱਤਾ ਲੱਗਿਆ ਹੋਇਆ ਹੈ ਜਿਹਦਾ ਨਾਂ ਖੇਡ ਕਬੱਡੀ ਦੇ ਵਿੱਚ ਵੱਡਾ ਹੈ ਮੇਰੇ ਵੀਰੋ। ਪਰ ਅੱਜ ਦੇ ਟਾਈਮ 'ਚ ਆਹ ਜਾਫੀ ਖੌਰੂ ਪਾਉਂਦਾ ਹੈ, ਖਰੇ ਖਰੇ ਢਾਉਂਦਾ ਹੈ ਮੇਰੇ ਵੀਰੋ। ਇਹਨੂੰ ਛੋਟਾ ਗੁਰਦਿੱਤਾ ਤਾਰਜਨ ਕਹਿੰਦੇ ਹੈ। ਤਕੜਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ। ਲੈ ਵੀ ਵਰਿੰਦਰ ਕਰ ਸਿਫਤ ਨੌਜਵਾਨ ਇਧਰਲੀ ਸਾਈਡ ਨੌਜਵਾਨ ਅਜੇ ਕਬੱਡੀ ਪਾ ਰਿਹਾ। ਇਹ ਵੀ ਕਹਿੰਦੇ ਕੈਨੇਡਾ ਖੇਡ ਆਇਆ ਹੈ। ਉਹ ਮੁੰਡਾ ਇਸ ਵੇਲੇ ਮਲਟੀਪਲ ਵੀਜ਼ੇ ਦੀਆਂ ਗੱਲਾਂ ਚੱਲਦੀਆਂ, 10 ਸਾਲ ਦਾ ਵੀਜ਼ਾ ਹੈ। ਉਹ ਕਬੱਡੀ ਕਹਿੰਦੇ ਅਜੇ ਨੇ ਪਾ ਦਿੱਤੀ ਹੈ। ਕਾਲਵਾ ਪਿੰਡ ਤੇ ਚੰਗੇ ਉਸਤਾਦ ਦਾ ਚੰਨੇ ਖਿਡਾਰੀ ਅੰਕ ਦਾ ਵਾਧਾ ਕਰ ਗਏ। ਗੁਰੂ ਦੇ ਖਾਲਸੇ ਦੀ ਕਬੱਡੀ ਤੇ ਬੋਲੋ। ਲਓ ਚਮਿਆਰਾ ਪਿੰਡ ਦਾ ਪੱਕੇ ਤੌਰ ਤੇ ਕਹਿੰਦੇ ਨਿਊਜ਼ੀਲੈਂਡ ਦੇ ਟੰਗੇ ਸ਼ਹਿਰ ਦੇ ਵਿੱਚ ਰਹਿੰਦਾ ਨੌਜਵਾਨ ਗੱਭਰੂ। ਇਹ ਪਿੰਦਰ ਚਮਿਆਰੇ ਦੀ ਧਰਤੀ ਦਾ ਹੈ, ਇੰਡੀਆ ਦੇ ਵਿੱਚ ਕਹਿੰਦੇ ਖੇਡਣ ਦੇ ਲਈ ਆਇਆ ਹੋਇਆ ਹੈ। ਆਓ ਸਾਹਮਣੇ ਪਿੰਦਰ ਚਮਿਆਰੇ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਇੱਕ ਕੰਨੀ ਤੇ ਨੌਜਵਾਨ ਸੱਤੂ ਹੈ, ਦੂਸਰੀ ਕੰਨੀ ਤੇ ਗੁਰਦਿੱਤ ਤੇ ਪਿੰਦਰ ਚਮਿਆਰੇ ਵਾਲਾ। ਵੱਖਰਾ ਸਟਾਈਲ ਹੈ ਨੌਜਵਾਨ ਗੱਭਰੂ ਦਾ। ਆਓ ਸਾਹਮਣੇ ਕਬੱਡੀ ਕਹਿੰਦੇ ਬਿੱਲੇ ਨੇ ਪਾ ਦਿੱਤੀ ਹੈ। ਲਓ ਚੌਲਾ ਵਾਲਾ ਇਸੇ ਨੇ ਗੁਰੂ ਦਾ ਖਾਲਸਾ ਕਬੱਡੀ ਪਾ ਰਿਹਾ। ਚਾਰ ਨੇ ਹੁਣ ਦੇਖਾਂਗੇ ਚਾਰਾਂ ਦੇ ਵਿੱਚੋਂ ਕੌਣ ਕੋਸ਼ਿਸ਼ ਕਰਦਾ ਹੈ। ਇਧਰਲੀ ਸਾਈਡ ਦੇਖਾਂਗੇ ਹਲਕਾ ਟੱਚ ਤੇ ਪੁਆਇੰਟ ਜਿਹੜਾ ਰੇਡਰ ਨੇ ਜੋੜ ਦਿੱਤਾ ਹੈ। ਇੱਕ ਰੱਬ ਰੂਪੀ ਸ਼ਖਸੀਅਤ ਸ਼੍ਰੀਮਾਨ ਸੰਤ ਮਹਾਂਪੁਰਸ਼ ਬਾਬਾ ਜੀ ਬਾਬਾ ਅਵਤਾਰ ਸਿੰਘ ਸਾਹਿਬ ਜੀ ਸੰਪਰਦਾਇਕ ਕਾਰ ਸੇਵਾ ਸਰਹਾਲੀ ਸਾਹਿਬ ਘਰਿਆਲੇ ਵਾਲੇ ਮਹਾਂਪੁਰਸ਼ ਬੈਠੇ ਹੋਏ ਹੈ। ਜਿੰਨੀ ਸਿਫਤ ਕਰ ਲਈਏ ਉਨੀ ਥੋੜੀ ਹੈ। ਧਰਤੀ ਦੇ ਉੱਪਰ ਰੱਬ ਵੇਖਿਆ ਤੇ ਮਹਾਂਪੁਰਸ਼ਾਂ ਦੇ ਰੂਪ ਦੇ ਵਿੱਚ ਇਧਰਲੀ ਸਾਈਡ ਦੇਖਾਂਗੇ ਨੰਨੀ ਕੱਟਾਂ ਵਾਲੀ ਦੀ ਕਬੱਡੀ ਹੈ।
ਤੇ ਅੰਕ ਧਾਵੀ ਨੇ ਜੋੜ ਦਿੱਤਾ। ਆ ਮੁੰਡਾ ਕਹਿੰਦੇ ਕੈਨੇਡਾ ਵੀ ਖੇਡਿਆ, ਇਹ ਯੂਰਪ ਵੀ ਖੇਡਿਆ, ਔਰ ਇਸ ਲਈ ਸੁੱਖਾ ਮੱਗਾ ਕਬੱਡੀ ਪਾਵੇਗਾ ਕਿ ਕੰਬਣੀ ਛਿੜਦੀ ਅਰਸ਼ ਦੇ ਤਾਰਿਆਂ ਨੂੰ ਜਦ ਵਰਕਾ ਇਤਿਹਾਸ ਦਾ ਖੁੱਲ ਜਾਂਦਾ, ਉਸ ਧਰਤੀ ਨੂੰ ਲੋਕੀ ਪੂਜਦੇ ਨੇ ਜਿੱਥੇ ਖੂਨ ਸ਼ਹੀਦਾਂ ਦਾ ਡੁੱਲ ਜਾਂਦਾ, ਔਰ ਇਸ ਲਈ ਸੁੱਖੇ ਨੇ ਅੰਕ ਦਾ ਵਾਧਾ ਕਰ ਦਿੱਤਾ। ਟੀਮ ਖੇਡ ਰਹੀ ਹੈ ਬਾਬਾ ਬਲਵਿੰਦਰ ਸਿੰਘ ਜੀ ਕਬੱਡੀ ਕਲੱਬ ਖਡੂਰ ਸਾਹਿਬ ਦੀ, ਆਓ ਦੇਖਾਂਗੇ ਇਸ ਵੇਲੇ ਨੌਜਵਾਨ ਗੋਰਾ ਜਲੰਧਰੀ ਆ ਕਬੱਡੀ ਪਾਵੇਗਾ। ਚਾਰਾਂ ਦੇ ਵਿੱਚੋਂ ਦੁਨੀਆ ਦਾ ਤਜਰਬੇਕਾਰ ਹੈ ਕਹਿੰਦੇ ਖਡੂਰ ਸਾਹਿਬ ਦੀ ਧਰਤੀ ਦਾ ਸੱਤੋ, ਔਰ ਕਹਿੰਦੇ ਗੁਰਦਿੱਤ ਨੂੰ ਦੁਨੀਆ ਦੀ ਟਾਰਜਨ ਕਹਿੰਦੀ ਹੈ, ਨਾਲ ਛੋਟੇ ਗੁਰਦਿੱਤ ਵਰਗੇ ਔਰ ਰਾਣੀ ਬਲਾ ਦੇ ਕੱਪ ਤੋਂ ਹੋਰ ਟੱਕਰ ਕਹਿੰਦੇ ਵਾਹ ਓਏ ਗੋਰਿਆ, ਵਾਹ ਓਏ ਗੋਰਿਆ, ਜਗਰਾਲ ਵਾਲਾ ਗੋਰਾ ਇਸ ਵੇਲੇ ਕਹਿੰਦੇ ਤਗੜਾ ਨੰਬਰ ਆਪਣੀ ਟੀਮ ਦੇ ਉਸੇ ਜੋੜਦਾ ਹੋਇਆ। ਅਗਲੀ ਰੇਡ ਪਾਉਣ ਦੇ ਲਈ ਨੌਜਵਾਨ ਸਿੱਖ ਸਰਦਾਰ ਖਿਡਾਰੀ ਇੱਕ ਪਾਸੇ, ਕੰਮੂ ਭਲਵਾਨ ਦੀ ਟੀਮ ਖੇਡ ਰਹੀ ਹੈ ਮੇਰੇ ਵੀਰੋ, ਰੇਸ਼ਮ ਜਾਮਾ ਰਾਏ ਹੁਣੀ ਆਪਣੀ ਟੀਮ ਨੂੰ ਲੈ ਕੇ ਪੁੱਜੇ ਹੋਏ ਹੈ। ਆਓ ਕਹਿੰਦੇ ਭਿੰਦੇ ਖਹਿਰੇ ਹੋਣਾ ਦੀ ਮੇਰੇ ਵੀਰੋ ਖੇਡ ਕਲੱਬ ਅਰਸ਼ ਖੱਖ ਹੋਣਾ ਦਾ, ਭਾਗਦੀਪ ਹੋਣਾ ਦਾ, ਬਸਰਾ ਬ੍ਰਦਰ ਦਾ ਵੱਡਾ ਯੋਗਦਾਨ ਇਸ ਟੀਮ ਦੇ ਲਈ। ਲਓ ਸਾਹਮਣੇ ਇਸ ਵੇਲੇ ਹੈਰੀ ਟਿੱਬੇ ਵਾਲਾ ਕਬੱਡੀ ਪਾਉਣ ਦੇ ਲਈ ਵੱਧ ਰਿਹਾ, ਸੁਲਤਾਨਪੁਰ ਲੋਧੀ ਦੇ ਇਲਾਕੇ ਦਾ ਨੌਜਵਾਨ ਕਬੱਡੀ ਭਾਵੇਗਾ। ਬਾਬਾ ਬਿਸ਼ਨ ਦਾ ਸਪੋਰਟਸ ਕਬੱਡੀ ਕਲੱਬ ਨੱਥੂ ਚੰਗ ਬੈਂਕੇ ਦੀ ਟੀਮ ਖੇਡ ਰਹੀ ਹੈ, ਹੈਰੀ ਟਿੱਬੇ ਨੇ ਕਬੱਡੀ ਪਾ ਦਿੱਤੀ ਹੈ। ਜਗਰਾਜ ਸਿੰਘ ਔਰ ਵੱਡਾ ਧੰਨਵਾਦ ਕਰਦੇ ਇਹਦੇ ਲਈ ਸਾਈਡ ਵੱਡੇ ਭਰਾਵਾਂ ਦਾ, ਫੌਜੀ ਭਾਈ ਉਹਨਾਂ ਦਾ। ਆਹ ਮੁੰਡੇ ਨੇ ਰਾਣੀ ਵਾਲਾ ਦੇ ਵੱਡੇ ਮੇਲੇ ਤੋਂ ਨੌਜਵਾਨ ਨੇ ਕਹਿੰਦੇ ਬੁੱਲੜ ਜਿੱਤੇ ਹੈ, ਵਾਪਸੀ ਕੀਤੀ ਹੈ ਤੇ ਤਗੜੀ ਵਾਪਸੀ ਕੀਤੀ ਹੈ, ਚੋਟੀ ਦੀ ਵਾਪਸੀ ਕੀਤੀ ਹੈ। ਕਾਲਮਾ ਦੇ ਹਰਪਾਲ ਨੇ, ਅੰਕ ਰੇਡਰ ਨੇ ਜੋੜ ਦਿੱਤਾ ਹੈ। ਆਓ ਦੇਖਾਂਗੇ ਇਸ ਵੇਲੇ ਅਜੇ ਕਬੱਡੀ ਪਾਵੇਗਾ, ਇੱਕ ਫਤਿਹ ਮਾਦ ਵਾਲਾ ਕੰਮੂ ਭਲਵਾਨ ਦਾ ਪੁੱਤਰ ਹੈ, ਇੱਕ ਆਏ ਜੇ ਜਿਸ ਨੌਜਵਾਨ ਨੇ ਧਾਵਾ ਬੋਲ ਦਿੱਤਾ ਹੈ ਕਿ ਚੰਗੇ ਉਸਤਾਦ ਦੇ ਚੰਡੇ ਪੰਮਿਆਂ ਸੌਖੇ ਢਹਿੰਦੇ ਨਾ, ਸਿੰਘ ਸ਼ੇਰ ਤੇ ਬਾਜ ਇੱਕ ਦੇ ਗੁਲਾਮੀ ਸਹਿੰਦੇ ਨਾ, ਦੇ ਗੁਲਾਮੀ ਸਹਿੰਦੇ ਨਾ, ਲੱਲੀਆਂ ਵਾਲਾ ਇੱਕ ਜ਼ੋਰ ਨਾਲ ਜਫੇ ਲਾਉਂਦਾ ਹੈ, ਖਰੇ ਖਰੇ ਢਾਉਂਦਾ ਮੇਰੇ ਵੀਰੋ। ਆਹ ਵੇਖਦਾ ਵੀ ਇਸ ਵੇਲੇ ਅਜੇ ਕਾਲਮਾ ਦਾ ਤੇ ਲੱਲੀਆਂ ਵਾਲੇ ਬਿੱਲੀ ਦੇ ਦਰਮਿਆਨ ਪਈ ਹੋਈ ਟੱਕਰ, ਲੱਗਿਆ ਪਿਆ ਜ਼ੋਰ ਸਮਾਂ ਬੀਤਦਾ ਜਾ ਰਿਹਾ ਤੇ ਨੰਬਰ ਕਹਿੰਦੇ ਇਸ ਵੇਲੇ ਧਾਵੀ ਦੇ ਹਿੱਸੇ ਜਾ ਜੁੜਿਆ ਹੈ। ਨੰਬਰ ਬਾਬਾ ਬਲਵਿੰਦਰ ਸਿੰਘ ਕਬੱਡੀ ਕਲੱਬ ਖੰਡੂਰ ਸਾਹਿਬ ਦੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਹੁੰਦਾ ਹੋਇਆ। ਅਗਲੀ ਰੇਡ ਇਸ ਵੇਲੇ ਹਿੰਦਾ ਖੀਰਾਂ ਵਾਲੀ ਹੈ, ਇਧਰ ਰੋਜੀ ਜੀ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਸਤਿਗੁਰ ਵੈਰੀਗੇਟ ਵਾਲੇ ਗੁਰਜੰਟ ਜੀ ਸ਼ਾਲੂ ਜੀ ਉਹਨਾਂ ਦਾ, ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹੈ। ਆਓ ਸਾਹਮਣੇ ਪਈ ਹੋਈ ਰੇਡ ਚਾਰ ਜਾਫੀਆਂ ਦੇ ਵਿੱਚੋਂ ਛੋਟਾ ਗੁਰਦਿੱਤ ਹੈ, ਆ ਜਾਫੀ ਖਰੇ ਖਰੇ ਢਾਉਂਦਾ ਹੈ, ਵੇਰ ਵੇਰ ਜਫੇ ਲਾਉਂਦਾ, ਪੂਰੇ ਹੋ ਹੋ ਟੈਮ ਕਰਾਉਂਦਾ, ਟੱਕਰ ਸਿਰਾ ਲੱਗਣ ਲੱਗਿਆ ਕੈਰੋਂ ਦੇ ਮੇਲੇ ਤੇ, ਪਰ ਸਾਹਮਣੇ ਇਸ਼ਾਰਾ ਕੀ ਹੈ ਵੀ ਨੰਬਰ ਧਾਵੀ ਦਾ, ਬਿੱਲੇ ਜੌਲ ਦੀ ਕਬੱਡੀ ਪੈ ਗਈ ਹੈ। ਰਾਈਟਰੀ ਸਾਈਡ ਚੌਲਾਂ ਵਾਲਾ ਬਿੱਲਾ ਇਸ ਵੇਲੇ ਕਬੱਡੀ ਪਾ ਰਿਹਾ, ਸਰਦਾਰ ਅਵਤਾਰ ਸਿੰਘ ਜੀ ਆਜ਼ਾਦ ਉਹਨਾਂ ਦਾ ਚੇਚੇ ਤੌਰ ਤੇ ਧੰਨਵਾਦ ਕਰਦੇ ਆ। ਰੋਜੀ ਸਾਹਿਬ ਉਹਨਾਂ ਨੇ ਆਖਿਆ ਹੈ 51,000 ਦੇ ਗਹਿ ਗੱਡਵੇ ਸਹਿਯੋਗ ਹੈ, ਔਰ ਗਹਿ ਗੱਡਵਾ ਧੰਨਵਾਦ ਕਰਦੇ ਉਹਨਾਂ ਦਾ। ਇਧਰਲੀ ਸਾਈਡ ਦੇਖਾਂਗੇ, ਆਹ ਪਿੰਨਰ ਇਸ ਵੇਲੇ ਚਮਿਆਰੇ ਵਾਲਾ ਕਬੱਡੀ ਪਾ ਰਿਹਾ, ਚਾਰ ਖਿਡਾਰੀ ਨੇ, ਆਹ ਗੁਰੂ ਦੇ ਖਾਲਸੇ ਤਿਆਰ ਬਰਤਿਆਰ ਨੇ, ਜੇ ਸਵਾਈ ਨੇ ਧਾਵਾ ਬੋਲਿਆ ਇਹ ਵੀ ਗੁਰੂ ਦਾ ਖਾਲਸਾ। ਇਸ ਵੇਲੇ ਅੰਕ ਦਾ ਵਾਧਾ ਕਰ ਗਿਆ ਆਪਣੀ ਟੀਮ ਦੇ ਲਈ, ਨਾ ਕੋਈ ਉਹਨਾਂ ਵਰਗਾ ਹੋਇਆ, ਨਾ ਕੋਈ ਉਹਨਾਂ ਵਰਗਾ ਹੋਣਾ, ਜੁਗਾ ਜੁਗਾ ਤੱਕ ਬਾਤਾਂ ਪੈਂਦੀਆਂ ਰਹਿਣਗੀਆਂ ਉਸ ਦਰਵੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਲਗੀ ਤਰਦ ਸ਼ਮੇਸ਼ ਦੀਆਂ। ਮੇਰੇ ਵੀਰੋ ਬਾਜਾਂ ਵਾਲੇ ਦੀ ਰੀਸ ਕੋਈ ਨਹੀਂ ਕਰ ਸਕਦਾ, ਸ਼ਹੀਦੀ ਦਿਹਾੜੇ ਚੱਲ ਰਹੇ ਹੈ ਮੇਰੇ ਵੀਰੋ, ਉਸ ਮਹਾਨ ਚੋਜੀ ਪ੍ਰੀਤਮ ਦੇ
ਪੁੱਤਰਾਂ ਨੇ ਸ਼ਹਾਦਤ ਦਿੱਤੀ ਹੈ ਸਿੱਖ ਕੌਮ ਦੇ ਲਈ। ਉਸ ਇਤਿਹਾਸਿਕ ਸਥਾਨ ਮੇਰੇ ਵੀਰੋ ਭਾਵੇਂ ਚਮਕੌਰ ਦੀ ਗੜੀ ਹੈ, ਭਾਵੇਂ ਮੇਰੇ ਵੀਰੋ ਫਤਿਹਗੜ੍ਹ ਸਾਹਿਬ ਦੀ ਧਰਤੀ ਹੈ, ਦੁਨੀਆ ਨਸਮਤ ਹੋਣ ਦੇ ਲਈ ਜਾ ਰਹੀ ਹੈ ਔਰ ਸ਼ਰਧਾ ਦੇ ਨਾਲ, ਔਰ ਇਹ ਦਿਨ ਜਿਹੜੇ ਮੇਰੇ ਵੀਰੋ ਸ਼ਹੀਦੀ ਦਿਹਾੜਿਆਂ ਦੇ ਦਿਨ ਸੰਗਤ ਮਨਾ ਰਹੀ ਹੈ, ਯਾਦ ਕੀਤਾ ਜਾ ਰਿਹਾ ਹੈ ਵੀ ਉਸ ਮਾਝਾ ਵਾਲੇ ਚੋਜੀ ਪ੍ਰੀਤਮ ਨੇ ਸਾਡੀ ਕੌਮ ਦੇ ਲਈ ਮੇਰੇ ਵੀਰੋ ਪਰਿਵਾਰ ਵਾਰਿਆ। ਜਦ ਸਿੱਖੀ ਸਰੂਪ ਦੇ ਵਿੱਚ ਇਹ ਖੇਡ ਦੇ ਨੌਜਵਾਨ ਤੇ ਗੱਲ ਕਰਦੇ ਸਾਰੇ ਬੁਲਾਰੇ ਕਿ ਨਾ ਕੋਈ ਉਹਨਾਂ ਵਰਗਾ ਹੋਇਆ ਤੇ ਨਾ ਕੋਈ ਉਹਨਾਂ ਵਰਗਾ ਹੋਣਾ ਹੈ, ਉਸ ਮਾਝਾ ਵਾਲੇ ਦੀ ਬਖਸ਼ੀ ਸਿੱਖੀ ਹੈ। ਕੱਟਾਂ ਵਾਲਾ ਨੰਨੀ ਕਮਾਲ ਕਰ ਲਿਆ ਤੇ ਸਾਹਮਣੇ ਖੰਡੂਰ ਸਾਹਿਬ ਦੀ ਧਰਤੀ ਦਾ ਇਹ ਨੌਜਵਾਨ ਕਬੱਡੀ ਪਾਉਣ ਦੇ ਲਈ ਨਾਲ ਇਸ ਵੇਲੇ ਕਬੱਡੀ ਪਾ ਰਹੇ, ਉਹਨਾਂ ਦੀਆਂ ਰੀਸਾਂ ਕਿਸੇ ਨੇ ਨਹੀਂ ਕਰ ਪਾਉਣੀਆਂ ਕਿਉਂਕਿ ਇੱਕ ਆਪ ਰੱਬ ਸਨ, ਇੱਕ ਆਪ ਕਾਲ ਪੁਰਖ ਸਨ। ਇਧਰਲੀ ਸਾਈਡ ਗੁਰੂ ਦਾ ਖਾਲਸਾ ਨਾਇਣ ਗੁਰਲਾਲ, ਅੰਕ ਦਾ ਵਾਧਾ ਕਰ ਗਿਆ ਆਪਣੀ ਟੀਮ ਦੇ ਲਈ। ਸੀਤੇ ਪੱਤਣਾ ਵਾਲੇ ਨੇ ਕੋਸ਼ਿਸ਼ ਕੀਤੀ ਹੈ ਮੇਰੇ ਵੀਰੋ, ਐਨ ਪ੍ਰਸਿੱਧ ਖਿਡਾਰੀ ਇਹ ਵੀ ਕੈਨੇਡਾ ਦੀ ਧਰਤੀ ਤੋਂ ਆਇਆ। ਉਧਰ ਪਿੰਦਰ ਵੇਖਦਾ ਚਮਿਆਰੇ ਵਾਲਾ ਟੰਗੇ ਸ਼ਹਿਰ ਤੋਂ ਪੁੱਜਿਆ ਹੋਇਆ ਤੇ ਸਾਹਮਣੇ ਗੋਰਾ ਜਗਰਾਲ ਵਾਲਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਾ ਹੋਇਆ। ਸੱਤੂ ਖੰਡੂਰ ਸਾਹਿਬ ਦਾ ਮੰਨਿਆ ਪਰ ਮੰਨਿਆ ਜਾਫੀ ਹੈ ਖੇਡ ਕਬੱਡੀ ਦਾ ਵੱਡਾ ਨਾਮ ਹੈ ਤੇ ਅਗਲੀ ਰੇਡ ਸੁਖਮਨ ਪਾਉਣ ਦੇ ਲਈ ਵੱਧ ਰਿਹਾ। ਚੋਲਾ ਸਾਹਿਬ ਦੀ ਧਰਤੀ, ਕਹਿੰਦੇ ਸੁਖਮਨ ਦੀ ਯਾਦ ਸਾਹਮਣੇ ਮੇਨ ਸਟੇਜ ਤੇ ਤਸਵੀਰ ਵੇਖਦਾ ਹੈ ਵੀ ਚੋਲੇ ਵਾਲੇ ਸੁਖਮਨ ਦੀ ਲੱਗੀ ਹੋਈ ਹੈ ਤੇ ਕਬੱਡੀ ਦੇ ਗਲੇਡੀਏਟਰ ਸੰਦੀਪ ਨੰਗਲ ਅੰਬੀਆਂ ਦੀ ਤਸਵੀਰ। ਮਹਾਰਾਜ ਉਹਨਾਂ ਦੇ ਨਾਲ ਮੇਰੇ ਵੀਰੋ 40 ਸਿੰਘਾਂ ਦੀ ਗੱਲ ਚੱਲਦੀ ਹੈ, 10 ਲੱਖ ਦੀ ਫੌਜ ਦੇ ਨਾਲ ਮੱਥਾ ਲਾਇਆ ਹੈ ਔਰ ਜਿੱਤ ਪ੍ਰਾਪਤ ਕੀਤੀ ਹੈ। ਇਧਰਲੀ ਸਾਈਡ ਦੇਖਾਂਗੇ ਕਿਸ਼ਨਗੜ੍ਹ ਵਾਲਾ, ਆਹ ਗੁਰਦਿੱਤ ਕੋਸ਼ਿਸ਼ ਕਰਦਾ ਹੈ ਸਤਿਕਾਰ ਕਰਦੇ ਆ। ਕੰਮੂ ਭਲਵਾਨ ਜੀ ਟੀਮ ਲੈ ਕੇ ਆਏ ਹੈ, ਆਹ ਕਾਲਵਾ ਵਾਲਿਆਂ ਜੋੜ ਜੋੜ ਕੇ ਪਾਉਣੀਆਂ ਪੈਣੀਆਂ, ਟੀਮ ਥੋੜੀ ਜੀ ਪੱਛੜਦੀ ਲੱਗਦੀ ਹੈ। ਆਹ ਦੇਖਾਂਗੇ ਇਸ ਵੇਲੇ ਬੀਤਾ ਸਮਾਂ, 4 ਖਿਡਾਰੀ ਨੇ ਸਿੰਮੇ ਪੱਤਣ ਵਰਗੇ, ਆਹ ਕਲਸਾਂ ਦਾ ਗੁਰਵੀਰ, ਬੱਲੇ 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 ਬੱਲੇ, ਕਬੱਡੀ ਕਬੱਡੀ ਕਬੱਡੀ, ਕਦੇ ਰਾਈਟ ਕਦੇ ਲੈਫਟ ਸੱਜੇ ਖੱਬੇ, ਉਹ ਲੱਗਦਾ ਹੋਇਆ ਜ਼ੋਰ ਟੱਕਰ ਸਿਰੇ ਦੀ ਅੰਗ ਰੇਡਰ ਦਾ, ਉਹ ਮਾਝੇ ਦਾ ਨਜ਼ਾਰਾ ਉਹਨਾਂ ਦੇ ਤਾੜੀਆਂ ਮਾਰਦੇ ਹੋ ਜ਼ੋਰਦਾਰ। ਸਤਿਗੁਰ ਬੈਰੀਗੇਡ ਵਾਲੇ ਭਰਾਵਾਂ ਦਾ ਚੇਚੇ ਤੌਰ ਤੇ ਧੰਨਵਾਦ ਕਰਦੇ ਹਾਂ, ਜਦੋਂ ਵੀ ਮਿਲਦੇ ਹੈ ਤੇ ਬੜਾ ਪਿਆਰ ਦਿੰਦੇ ਹੈ, ਸ਼ਬਦਾਂ ਦੇ ਨਾਲ ਇੱਜ਼ਤ ਮਿਲਦੀ ਹੈ, ਉਦਾਂ ਕਹਿੰਦੇ ਹਾਂਜੀ ਤੇ ਹਾਂ ਦੇ ਮਤਲਬ ਇੱਕੋ ਹੀ ਨਿਕਲਦੇ ਹੈ, ਬੜੇ ਕਹਿੰਦੇ ਪਿਆਰ ਦੇ ਨਾਲ ਵੱਡਾ ਪਿਆਰ ਦਿੰਦੇ ਸਾਡੇ ਵੱਡੇ ਵੀਰ। ਦਿਨੇਸ਼ ਕੰਗ ਜੀ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਪੁੱਜੇ ਹੈ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਆਖਦੇ ਹਾਂ। ਤੇ ਨਾਲ ਮਹਾਵੀਰ ਸਿੰਘ ਜੀ ਸਰਪੰਚ ਬਾਸਰਕੇ ਵਾਲੇ ਵੱਡਾ ਸਤਿਕਾਰ, ਉਹ ਸੰਭਾਲ ਵਾਲਾ ਇਹ ਪੱਲੇ ਪੱਲੇ ਸ਼ਕਤੀ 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 ਮਾਰ ਕਮਾਲ ਕਰ ਗਿਆ, ਉਹ ਮੁੰਡੇ ਨੇ ਧਣ ਧਣ ਕਰਵਾ ਦਿੱਤੀ ਹੈ, ਹੁਣ ਚੋਟੀ ਦਾ ਜੱਫਾ ਲਾ ਕੇ ਕੈਰੋ ਪਿੰਡ ਦੇ ਵਿੱਚ ਦੁਨੀਆ ਨਿਝਾ ਦਿੱਤੀ ਹੈ। ਹਿੰਦਾ ਇਸ ਵੇਲੇ ਕਬੱਡੀ ਪਾਵੇਗਾ, ਇੱਕ 16 ਵਾਲਾ ਹੈ, ਉਹ ਖੀਰਾਂ ਵਾਲੀ ਹੈ ਕਬੱਡੀ ਪਾ ਰਿਹਾ। ਮੰਨਾ ਸਰਪੰਚ ਚੱਬੇ ਵਾਲਾ ਵੀ ਚੇਚੇ ਤੌਰ ਤੇ ਆ ਗਿਆ, 4 ਖਿਡਾਰੀਆਂ ਦੇ ਵਿੱਚੋਂ ਦੇਖਾਂਗੇ। ਔਰ ਨੌਜਵਾਨਾਂ ਨੇ ਕਹਿੰਦੇ ਸਰਦਾਰੀ ਸਾਂਭੀ ਹੋਈ ਹੈ ਕਿ ਉਸ ਮਰਦੇ ਗਮੜੇ ਮਰਦ ਜਿਹਾ ਦੁਨੀਆ ਤੇ ਕੋਈ ਹੋਇਆ ਹੀ ਨਹੀਂ, ਲੋਕੀ ਧੀ ਤੋਰ ਕੇ
ਕੇ ਰੋਂਦੇ ਨੇ ਉਹ ਪੁੱਤ ਤੁਰ ਕੇ ਰੋਇਆ ਹੀ ਨੇ, ਲੋਕੀ ਧੀ ਤੁਰ ਕੇ ਰੋਂਦੇ ਨੇ ਉਹ ਪੁੱਤ ਤੁਰ ਕੇ ਰੋਇਆ ਹੀ ਨੇ। ਮੇਰੇ ਵੀਰੋ ਕਿੰਨਾ ਰੀਸਾਂ ਕਰਨੀਆਂ, ਬੜੇ ਮਹਿੰਗੇ ਮੁੱਲ ਸਰਦਾਰੀ ਮਿਲੀ ਹੈ ਦੁਨੀਆਂ ਦੇ ਇਤਿਹਾਸ ਦੇ ਵਿੱਚ। ਔਰ ਗੱਲ ਚੱਲਦੀ ਹੈ ਬਾਬਾ ਅਜੀਤ ਸਿੰਘ ਜੀ ਦੀ, 392 ਤੀਰ ਛਾਤੀ ਦੇ ਵਿੱਚ ਖਾ ਕੇ ਫਿਰ ਜਾ ਕੇ ਸਰਦਾਰੀਆਂ ਮਿਲ ਗਏ। ਇਧਰਲੀ ਸਾਈਡ ਗੁਰੂ ਦੇ ਖਾਲਸੇ ਦੀ ਕਬੱਡੀ, ਪੱਤਣਾ ਵਾਲਾ ਸਿਮਾ, ਅਮਨ ਭਲਵਾਨ ਦੇ ਪਿੰਡਾਂ ਦਾ ਇਹ ਪੱਲੇ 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 ਬੱਲੇ ਬਾਬੀ ਸੁੱਖਾ ਮੱਗਾ ਕਹਿੰਦੇ ਇਸ ਲਈ ਕਮਾਲ ਦਾ ਨੰਬਰ ਜੋੜਦਾ ਹੋਇਆ। ਨੰਨੀ ਕੱਟਾਂ ਵਾਲਾ ਕਹਿੰਦੇ ਰੇਡ ਪਾਉਣ ਦੇ ਲਈ ਤਿਆਰ ਹੈ। ਗੋਪਾਲਪੁਰੀਆ ਕਹਿੰਦੇ ਨੰਨੀ ਕੈਨੇਡਾ ਦੀ ਧਰਤੀ ਤੇ ਜਾ ਵਸਿਆ ਹੈ। ਆ ਨੌਜਵਾਨ ਨੰਨੀ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਕੱਟਾਂ ਵਾਲਾ, ਇਹ ਵੀ ਕਮਾਲ ਦੀ ਖੇਡ ਦਿਖਾਉਂਦਾ ਮੇਰੇ ਵੀਰੋ। ਦਿਨੇਸ਼ ਕੰਗ ਉਹਨਾਂ ਦਾ, ਮਹਾਂਵੀਰ ਸਰਪੰਚ ਉਹਨਾਂ ਦਾ, ਉਹਨਾਂ ਦੇ ਸਾਰੇ ਸਾਥੀਆਂ ਦਾ ਇੱਥੇ ਪੁੱਜਣ ਤੇ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ। ਆ ਹੈ ਨੌਜਵਾਨ, ਇਹ ਪੁਰਾਣਾ ਪਾਪੀ ਹੈ, ਤਕੜਾ ਜਾਫੀ ਹੈ ਮੇਰੇ ਵੀਰੋ। ਖੰਡੂਰ ਸਾਹਿਬ ਦੀ ਧਰਤੀ ਦਾ ਸੱਤੂ, ਕੈਨੇਡਾ, ਇੰਗਲੈਂਡ ਕਹਿੰਦੇ ਅਮਰੀਕਾ ਟੋਮਾ ਬੋਲ ਵਾਲਾ, ਅੱਜ ਕੈਰੋ ਦੇ ਕੱਪ ਦੇ ਸਿਰੇ ਦਾ ਜਫਾ ਲਾ ਗਿਆ ਮੇਰੇ ਵੀਰੋ, ਸਿਰੇ ਦਾ ਜਫਾ ਲਾ ਗਿਆ। ਦਰਸ਼ਕਾਂ ਨੇ ਤਾੜੀਆਂ ਮਾਰੀਆਂ, ਕਮੂ ਭਲਵਾਨ ਨੂੰ ਮਾਣ ਹੈ ਮੁੰਡੇ ਦੀ ਖੇਡ ਤੇ, ਐਨ ਬੱਲੇ ਬੱਲੇ ਕਰਵਾ ਗਿਆ ਤੇ ਸਾਹਮਣੇ ਰੇਡ ਪੈ ਗਈ ਮੇਰੇ ਵੀਰੋ। ਲਓ ਗੁਰਲਾਲ ਇਸੇ ਨੇ ਕਬੱਡੀ ਕਬੱਡੀ ਘਰ ਦਾ ਅੱਗੇ ਨੂੰ ਵੱਧ ਚੁੱਕਿਆ। ਹੁਣ ਚਾਰ ਖਿਡਾਰੀਆਂ ਦੇ ਵਿੱਚੋਂ ਦੇਖਾਂਗੇ ਕੌਣ ਕੀਆਂ ਦੀ ਕੱਤੀ ਮੋੜਦਾ, ਕੌਣ ਬਰਾਬਰ ਦਾ ਵੰਝ ਕਰਦਾ। ਉਹ ਸੰਘਵਾਲ ਵਾਲਾ ਫੇਰ ਫੇਰ ਖੇਡ ਦੇ ਮੈਦਾਨ ਵਿੱਚ ਕੋਸ਼ਿਸ਼ ਕਰਦਾ। ਕੈਨੇਡਾ ਤੋਂ ਵੇਹਦਾ ਹੋਵੇਗਾ, ਅੱਜ ਪਿੰਡ ਦੀ ਟੀਮ ਵਧੀਆ ਪ੍ਰਦਰਸ਼ਨ ਕਰ ਰਹੀ ਹੈ। ਹਰਿੰਦਰ ਸਿੱਧੂ ਦੇ ਜਿਗਰੀ ਯਾਰ ਹੈਪੀ ਪੰਨੂ ਉਹਨਾਂ ਦੀ ਟੀਮ ਖੇਡਦੀ ਹੈ, ਟੈਰੀ ਕੈਨੇਡਾ ਦੇ ਵਿੱਚ ਰਹਿੰਦਾ ਹੈ, ਤੇ ਕਹਿੰਦੇ ਮਿੱਠੀ ਸੰਧੂ ਉਹਨਾਂ ਦੀ ਟੀਮ, ਤੇ ਸਾਡੇ ਕਹਿੰਦੇ ਜਰਮਨ ਤੋਂ ਫੌਜੀ ਭਰਾ ਦੀ ਟੀਮ ਚੋਟੀ ਦਾ ਪ੍ਰਦਰਸ਼ਨ, ਸਿਰੇ ਦਾ ਪ੍ਰਦਰਸ਼ਨ ਕਰ ਰਹੀ ਹੈ। ਔਰ ਸੁਖਮਨ ਇਸ ਵੇਲੇ ਕਬੱਡੀ ਭਾ ਰਿਹਾ। ਲਓ ਮੀਰਪੁਰੀਆ ਕਹਿੰਦੇ ਸੁਖਮਨ ਕਬੱਡੀ ਭਾ ਰਿਹਾ, ਸੀਤਾ ਪੱਤਣਾ ਵਾਲਾ ਤਿਆਰ ਹੈ ਮੇਰੇ ਵੀਰੋ। ਆਓ ਸਾਹਮਣੇ ਇਹ ਸਿਮਾ ਨੌਜਵਾਨ ਗੱਭਰੂ, ਪਰ ਸੁਖਮਨ ਤਕੜਾ ਨੰਬਰ ਜਿਹੜਾ ਹੈ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ, ਤਕੜਾ ਨੰਬਰ ਜੋੜਦਾ ਹੋਇਆ ਹੈਰੀ ਟਿੱਬੇ ਵਾਲਾ, ਕਮਲਜੀਤ ਜੰਡ ਆਇਆ ਹੋਇਆ ਕੁਹਾੜੇ ਵਾਲਾ, ਕਹਿੰਦੇ ਟੀਮ ਨੂੰ ਲੈ ਕੇ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਕਮਲਜੀਤ ਜੰਡ ਉਹਨਾਂ ਦਾ। ਸਾਹਮਣੇ ਨੌਜਵਾਨ ਗੱਭਰੂ ਦੀ ਪਈ ਹੋਈ ਕਬੱਡੀ, ਆ ਨੌਜਵਾਨ ਕਹਿੰਦੇ ਸੱਤੂ ਨੇ ਪਹਿਲੇ ਵੀ ਜਫਾ ਕਮਾਲ ਦਾ ਲਾਇਆ, ਆ ਰੇਡ ਦੇ ਬੂਟੇ ਬਾਈ ਵੇਖਦਾ ਵੀ ਗੱਲ ਇਸ ਵੇਲੇ ਇੰਤਜ਼ਾਰ ਹੈ ਹੂਟਰ ਦਾ, ਪਰ ਪਰ ਖਿੱਚਦਾ ਜਾਂਦਾ ਮਿਆਰੇ ਵਾਲਿਆ। ਉਧਰ ਧੰਨਵਾਦ ਕਰਾਂਗੇ ਸਾਡੇ ਵੱਡੇ ਵੀਰ ਬਾਈ ਦਿਨੇਸ਼ ਕੰਗ, ਮਹਾਂਵੀਰ ਸਰਪੰਚ ਤੇ ਮੰਨਾ ਸਰਪੰਚ ਚੱਬਾ ਰਿੰਕੂ ਬ੍ਰਹਮਪੁਰਾ, ਚੇਤੇ ਤੌਰ ਤੇ ਪ੍ਰਬੰਧਕ ਕਮੇਟੀ ਨਾਲ ਬੜਾ ਪਿਆਰ ਹੈ। ਹੀਰਾ ਭਲਵਾਨ ਜੀ ਸਾਡੇ ਬਾਗ ਚੱਕ ਵਾਲੇ, ਇਹ ਕੈਰੋਂ ਦੀ ਪ੍ਰਬੰਧ ਕਮੇਟੀ ਨਾਲ ਪਿਆਰ ਹੈ, ਸਾਡੇ ਦਿਨੇਸ਼ ਕੰਗ ਜੀ ਦਾ, ਮਹਾਂਵੀਰ ਸਰਪੰਚ ਤੇ ਨਾਲ ਕਹਿੰਦੇ ਮੰਨਾ ਸਰਪੰਚ ਚੱਬਾ ਭਾਲਾ ਬੁੱਲਾ ਠੱਠਾ ਇੰਗਲੈਂਡ ਤੋਂ,
ਆ ਕਿਵੇਂ ਭਰਾ ਆ ਯਾਰੀ ਕਰਕੇ ਸਾਡੇ ਵੀਰ ਚੇਤੇ ਤੌਰ ਤੇ ਅੱਜ ਦੇ ਮੇਲੇ ਤੇ ਦਿਨੇਸ਼ ਕੰਗ ਮਹਾਂਵੀਰ ਸਰਪੰਚ ਤੇ ਮੰਨਾ ਸਰਪੰਚ ਚੱਬਾ ਤੇ ਗਿੰਦਾ ਗਮਾਨਪੁਰੀਆ ਵੀਰ ਆ ਸਾਡਾ ਫਰਾਂਸ ਤੋਂ ਪੁੱਜਿਆ ਦਾ ਵੀ ਧੰਨਵਾਦ ਕਰਾਂਗੇ ਢਿੱਲੋ ਫਰਾਂਸ ਦਾ ਵੀ ਧੰਨਵਾਦ ਆ ਰੁਪੇਸ਼ ਸਰਪੰਚ ਬਖਸ਼ੀਸ਼ ਸਰਪੰਚ ਇੰਦਰਜੀਤ ਕੋਟ ਬੁੱਢਾ ਤੇ ਹੀਰਾ ਗਿੱਲ ਉਹਨਾਂ ਦਾ ਵੀ ਵੱਡਾ ਧੰਨਵਾਦ ਮਾਈਕ ਤੇ ਵਰਿੰਦਰ ਤੇ ਵੀਰ ਸਾਡਾ ਅਮਨ ਲੋਕੋ ਬਹੁਤ ਬਹੁਤ ਧੰਨਵਾਦ ਬੂਟੇ ਬਾਈ ਨੇ ਆਏ ਹੋਏ ਸਤਿਕਾਰਯੋਗ ਵੀਰਾਂ ਦਾ ਸਵਾਗਤ ਕੀਤਾ ਹੈ ਮੇਰੇ ਵੀਰੋ ਆਓ ਸਾਹਮਣੇ ਇਸ ਵੇਲੇ ਸੁੱਖਾ ਮੱਗਾ ਬਾਬਾ ਬਲਵਿੰਦਰ ਸਿੰਘ ਜੀ ਕਬੱਡੀ ਕਲੱਬ ਖੰਡੂਰ ਸਾਹਿਬ ਵੱਡਾ ਕੱਪ ਕਰਵਾਇਆ ਹੈ ਖੰਡੂਰ ਸਾਹਿਬ ਦੀ ਧਰਤੀ ਤੇ ਰੇਸ਼ਮ ਨੂੰ ਵੱਡੀ ਗੱਡੀ ਦੇ ਨਾਲ ਸਨਮਾਨ ਜਿਹੜਾ ਕੀਤਾ ਗਿਆ ਹੈ ਅੱਜ ਕੈਰੋ ਦਾ ਕਬੱਡੀ ਕੱਪ ਮਾਝੇ ਦਾ ਵੱਡਾ ਮੇਲਾ ਹੈ ਇਹ ਮਾਝੇ ਦਾ ਵੱਡਾ ਮੇਲਾ ਨਹੀਂ ਇਹ ਪੰਜਾਬ ਦਾ ਵੱਡਾ ਮੇਲਾ ਟੌਪ ਦਾ ਮੇਲਾ ਹੈ ਵਧੀਆ ਪ੍ਰਬੰਧ ਕਰਕੇ ਡਿਸਿਪਲਿਨ ਕਰਕੇ ਔਰ ਟੀਮਾਂ ਚੋਟੀ ਦੀਆਂ ਪੁੱਜੀਆਂ ਹੋਈਆਂ ਦੁਨੀਆਂ ਦੇ ਵਿੱਚ ਪ੍ਰਸਿੱਧੀ ਮਿਲੀ ਹੋਈ ਹੈ ਮੇਰੇ ਵੀਰੋ ਇਸ ਕਬੱਡੀ ਕੱਪ ਨੂੰ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਬਹੁਤ ਵਧੀਆ ਪ੍ਰਬੰਧ ਪਲੇਅਰਾਂ ਦੇ ਲਈ ਵੀ ਕੀਤੇ ਗਏ ਹੈ ਮੈਂ ਪ੍ਰਬੰਧਕ ਕਮੇਟੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਆਪਣੇ ਵੱਲੋਂ ਜਿਨ੍ਹਾਂ ਨੇ ਖੇਡ ਕਬੱਡੀ ਨੂੰ ਮੇਰੇ ਵੀਰੋ ਸਾਂਭਿਆ ਹੋਇਆ ਵਧੀਆ ਤਰੀਕੇ ਨਾਲ ਕਬੱਡੀ ਕਰਾਉਣ ਦੇ ਲਈ ਹਮੇਸ਼ਾ ਤਤਪਰ ਰਹਿੰਦੇ ਨੇ ਭਰਾ ਸਾਰੇ ਭਰਾਵਾਂ ਦਾ ਰੋਜੀ ਵੀਰ ਉਹਨਾਂ ਦਾ ਸਾਡੇ ਸ਼ਾਲ ਉਹਨਾਂ ਦਾ ਗੁਰਿਆਂਟ ਉਹਨਾਂ ਦਾ ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਅਸੀਂ ਧੰਨਵਾਦ ਕਰਦੇ ਹਾਂ ਦਿਨੇਸ਼ ਕੰਗ ਹੋਣਾ ਦਾ ਔਰ ਉਹਨਾਂ ਦੇ ਨਾਲ ਮਹਾਂਵੀਰ ਸਰਪੰਚ ਹੋਣੀ ਜਿੰਨੀਆਂ ਵੀ ਰਿਸਪੈਕਟਡ ਸ਼ਖਸੀਅਤਾਂ ਇੱਥੇ ਪੁੱਜੀਆਂ ਨੇ ਸਾਰਿਆਂ ਦਾ ਸਵਾਗਤ ਹੈ ਧੰਨਵਾਦ ਹੈ ਵਿਸ਼ੇਸ਼ ਤੌਰ ਤੇ ਬਾਈ ਬੂਟਾ ਉਮਰੀਆਣਾ ਅਮਰੀਕ ਖੋਸਾ ਕੋਟਲਾ ਔਰ ਸਾਡੇ ਰਾਣਾ ਜੀ ਉਹਨਾਂ ਦਾ ਸਾਡੇ ਸਾਰੇ ਪ੍ਰਾਚਾ ਸਾਹਿਬ ਦਾ ਵਰਿੰਦਰ ਉਹਨਾਂ ਦਾ ਸਾਰੇ ਬਦਲਾਰਿਆਂ ਦਾ ਮਨਦੀਪ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੋ ਆਪੋ ਆਪਣੀਆਂ ਸੇਵਾਵਾਂ ਜਿਹੜੀਆਂ ਦੇ ਰਹੇ ਹੈ ਸਾਹਿਬ ਪਨਗੋਟੇ ਵਾਲਾ ਵੀ ਵਿਸ਼ੇਸ਼ ਤੌਰ ਤੇ ਆਇਆ ਹੋਇਆ ਹੈ ਇੱਧਰ ਸਾਡਾ ਵੀਰ ਨੱਥੂ ਚੱਕ ਦੇ ਨੰਬਰ ਰਹੇ ਨੇ 18.5 ਖੰਡੂਰ ਸਾਹਿਬ ਦੇ 20 18.5 ਦੇ 20 ਦਾ ਅੰਕੜਾ ਡੇਢ ਅੰਕ ਦੇ ਫਰਕ ਦੇ ਨਾਲ ਖੇਡਿਆ ਜਾ ਰਿਹਾ ਮੈਚ ਤੇ ਸਾਹਮਣੇ ਵੇਖਦਾ ਵੀ ਖੰਡੂਰ ਸਾਹਿਬ ਵਾਲਾ ਤਕੜਾ ਨੰਬਰ ਆਪਣੀ ਟੀਮ ਲਈ ਜੋੜਦਾ ਵਰਿੰਦਰ ਕਰ ਸਿਰ ਤੇ ਯਾਰ ਨਾ ਇਧਰਲੀ ਸਾਈਡ ਗੋਪਾਲਪੁਰੀ ਆ ਦੁਨੀਆਂ ਦਾ ਪ੍ਰਸਿੱਧ ਧਾਵੀ ਬਣਿਆ ਇਹ ਕੱਟਾਂ ਵਾਲਾ ਇਸ ਵੇਲੇ ਕਬੱਡੀ ਕਬੱਡੀ ਘਰ ਦਾ ਕਿਨੂੰ ਵੱਜ ਚੁੱਕਿਆ ਹੈ ਅਗਲੇ ਮੁਕਾਬਲੇ ਦੀਆਂ ਟੀਮਾਂ ਜਿੱਥੇ ਮੇਰੀ ਆਵਾਜ਼ ਨੂੰ ਸੁਣਦੀਆਂ ਹੈ ਜਲਦ ਗਰਾਊਂਡ ਵਿੱਚ ਪਹੁੰਚਣ ਦੀ ਕਿਰਪਾਲਤਾ ਕਰ ਰਹੀਆਂ ਆ ਇਹ ਨੌਜਵਾਨ ਇਸ ਵੇਲੇ ਰਾਣੀਵਾਲਾ ਦੇ ਵੱਡੇ ਟੂਰਨਾਮੈਂਟ ਤੋਂ ਬੱਲਣ ਦਾ ਜੇਤੂ ਪ੍ਰਿਯੰਕ ਰੇਡਰ ਨੇ ਜੋੜ ਦਿੱਤਾ ਗਾਂਧੀ ਫੌਜੀ ਭਰਾ ਦੇ ਵੱਡੇ ਸਹਿਯੋਗ ਨੇ ਇਸ ਟੂਰਨਾਮੈਂਟ ਦੇ ਲਈ ਸਾਬੂ ਸ਼ਬਾਜਪੁਰੀਆ ਮੈਂਬਰ ਵੱਡੇ ਪਿਆਰ ਪਹੁੰਚਦਾ ਕਰ ਗਿਆ ਧੰਨਵਾਦ ਕਰਦੇ ਹਾਂ ਹੁਸ਼ਿਆਰਪੁਰੀਆ ਕਰਨ ਇੱਕ ਕੰਨੀ ਤੇ ਖੜਾ ਕਲਸਾਂ ਦੇ ਗੁਰਵੀਰ ਵਰਗੇ ਨਾਲ ਕਹਿੰਦੇ ਬਿੱਲੀ ਵਰਗੇ ਆ ਪੱਤਣ ਵਰਗੇ ਕਹਿੰਦੇ ਦੇਖਾਂਗੇ ਆ ਕਲਸਾਂ ਦਾ ਗੁਰਵੀਰ ਅੱਜ ਮੂਧੇ ਕਰ ਕਰ ਸਿੱਟੀ ਆਉਂਦਾ ਕੈਰੋ ਪਿੰਡ ਵਿੱਚ ਖੇਡ ਕੇ ਮੇਲੇ ਲੁੱਟੀ ਆਉਂਦਾ ਮੂਧੇ ਕਰ ਕਰ ਸੁੱਟੀ ਆਉਂਦਾ ਗੁਰਵੀਰ ਹੈ ਕਲਸਾਂ ਵਾਲਾ ਤਗੜਾ ਜਫਾ ਲਾ ਗਿਆ ਮੇਰੇ ਵੀਰੂ ਹਾਂ ਨੌਜਵਾਨ ਕਹਿੰਦੇ ਗੋਰਾ ਜਗਰਾਲ ਵਾਲਾ ਸੰਦੀਪ ਨੰਗਲ ਵੀ ਕਬੱਡੀ ਕਲੱਬ ਟੈਲਫੋਰਡ ਦੀ ਟੀਮ ਲਈ ਇੰਗਲੈਂਡ ਦੇ ਖੇਡ ਮੈਦਾਨਾਂ ਵਿੱਚ ਪਿਛਲੇ 2 ਸਾਲਾਂ ਤੋਂ ਖੇਡਦਾ ਆ ਰਿਹਾ ਹਾਂ ਧਾਵੀ ਸਾਹਮਣੇ ਕਬੱਡੀ ਦਾ ਟਾਰਜਨ ਗੁਰਦਿੱਤ ਕਹਿੰਦੀ ਦੁਨੀਆ ਹੈ ਬੱਲੇ ਬੱਲੇ ਕਰਵਾ ਗਿਆ ਸਿਰੇ ਦਾ ਜਫਾ ਲਾ ਗਿਆ ਅਗਲੀ ਰੇਡ ਸਾਹਮਣੇ ਅਜੇ ਪੌੜ ਦੇ ਲਈ ਵਾਧਾ ਹੋਇਆ ਨਾ ਇਧਰਲੀ ਸਾਈਡ ਦੇਖਾਂਗੇ ਮੇਰੇ ਵੀਰੋ ਕਾਲਮਾਲਾ ਅਜੇ ਕਬੱਡੀ ਭਾਵੇਗਾ 4 ਖਿਡਾਰੀ ਨੇ ਔਰ ਸਮੁੱਚੇ ਬਾਬਾ ਬਸਤਾ ਸਿੰਘ ਸਪੋਰਟਸ ਕਲੱਬ ਦਾ ਧੰਨਵਾਦ ਕਰਦੇ ਹਾਂ ਜਦੋਂ ਸਾਰਿਆਂ ਦਾ ਆਖੀਏ ਤੇ ਮੇਰੇ ਵੀਰੋ ਸਾਰਿਆਂ ਦਾ ਧੰਨਵਾਦ ਹੋ ਜਾਂਦਾ ਹੈ ਸਾਰਿਆਂ ਦਾ ਸਤਿਕਾਰ ਕਰਦੇ ਹਾਂ ਸਾਰੇ ਸਹਿਯੋਗੀ ਵੀਰਾਂ ਦਾ ਗਹਿ ਗੱਡਵਾਂ ਧੰਨਵਾਦ ਹੈ ਜਿਨ੍ਹਾਂ ਨੇ 1 ਰੁਪਈਏ ਤੋਂ ਲੈ ਕੇ ਹਜ਼ਾਰਾਂ ਦੇ ਵੱਡੇ ਸਹਿਯੋਗ ਦਿੱਤੇ ਹੈ ਔਰ ਜ਼ਿਲ੍ਹੇ ਜਲੰਧਰ ਵਾਲਾ ਤੇ ਜ਼ਿਲ੍ਹੇ ਤਰਨ ਤਾਰਨ ਵਾਲਾ ਔਰ ਪਤਨਾ ਵਾਲਾ ਇਸ ਵੇਲੇ ਅਮਨ ਭਲਵਾਨ ਦੇ ਪਿੰਡਾਂ ਦਾ
ਇਹ ਸਿੰਮਾ ਟਰਾਈ ਕਰਦਾ, ਲੱਗਦਾ ਹੈ ਚੋਰ ਬਾਹਾਂ ਦੇ ਪਲ ਬੂਤੇ ਤੇ ਡੱਕ ਪਾਵੇਗਾ ਕਿ ਨਹੀਂ। ਕਿਆ ਬਾਤ ਹੈ ਵੀ ਨੌਜਵਾਨਾਂ, ਉਹ ਜੱਫਾਂ ਦੀਆਂ ਲੱਗਾ ਤੇ ਤਾੜੀਆਂ ਮਾਰ ਦੋ ਸਿੰਮੇ ਪੱਤਰ ਦੇ ਲਈ। ਮੁੰਡੇ ਨੇ ਕਮਾਲ ਕਰ ਦਿੱਤੀ ਹੈ, ਨਾ ਚੋਟੀ ਦਾ ਜੱਫਾ ਧਣ ਧਣ ਕਰਵਾ ਦਿੱਤੀ ਹੈ। ਆ ਵੀ ਮੇਲਾ ਕਹਿੰਦੇ ਆਪਣਾ ਹੈ, ਤੇ ਜਿਹੜੀਆਂ ਕਹਿੰਦੇ 18 ਜਨਵਰੀ ਨੂੰ ਰੌਣਕਾਂ ਲੱਗਣਗੀਆਂ ਉਹ ਵੀ ਆਪਣਾ ਹੈ। ਉਹ ਆਪਣਾ ਕੌਣ ਹੈ? ਚੋਲਾ ਸਾਹਿਬ ਦਾ ਸੁਖਮਨ ਹੈ। ਉਹ ਜਿਹੜੇ ਜਿਹੜੇ ਸੁਖਮਨ ਨੂੰ ਪਿਆਰ ਕਰਦੇ ਆ ਮਾਝੇ ਵਾਲੇ, ਉਹ ਤਾੜੀਆਂ ਮਾਰਦੇ ਵੋ ਜ਼ੋਰਦਾਰ। ਔਰ ਉਸ ਵੱਡੇ ਬੁਲਾਰੇ ਨੂੰ ਮੇਰੀ ਵੀਰੋ ਯਾਦ ਕੀਤਾ ਜਾਂਦਾ ਚੇਚੇ ਤੌਰ ਤੇ, ਦੁਨੀਆ ਦਾ ਵੱਡਾ ਪ੍ਰਮੋਟਰ ਔਰ ਢਲਵਾਂ ਦਾ ਪੁੱਤ ਕਹਿੰਦੇ ਗਿੰਦਾ ਗਮਾਨਪੁਰੀਆ ਫਰਾਸ ਤੋਂ ਇਹ ਦੋ ਵੱਡੇ ਮੇਲੇ ਦੇਖਣ ਦੇ ਲਈ ਆਇਆ। ਕਹਿਰੋ ਦੇ ਕਬੱਡੀ ਕੱਪ ਦੀ ਵੀ ਧੁੰਮ ਰਹਿੰਦੀ ਹੈ ਤੇ ਕਹਿੰਦੇ ਗੱਲਾਂ ਚੱਲਦੀਆਂ, ਚੋਲਾ ਸਾਹਿਬ ਦੇ ਵੱਡੇ ਟੂਰਨਾਮੈਂਟ ਦੀਆਂ। ਇਧਰਲੀ ਸਾਈਡ ਨੰਨੀ ਕੱਟਾਂ ਵਾਲੀ ਦੀ ਰਾਹ, ਨੰਨੀ ਕੱਟਾਂ ਵਾਲਾ ਇਸ ਵੇਲੇ ਕਹਿੰਦੇ ਨੌਜਵਾਨ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਥੱਬੇ ਥੱਬੇ ਦੇ ਪੱਟ ਰਿਹਾ ਮੁੰਡਾ, ਕਹਿੰਦੇ ਚਰਚਾ ਜਾ ਹੋਇਆ ਪਰ ਆ ਜਾਫੀ ਨੇ ਕਹਿੰਦੇ ਖਰੇ ਖਰੇ ਡੱਕਿਆ ਐਨ ਸਿਰੇ ਦਾ ਖਿਡਾਰੀ ਸੱਤੂ ਖੰਡੂਰ ਸਾਹਿਬ ਦੀ ਧਰਤੀ ਦਾ। ਮੇਰੇ ਵੀਰੋ ਆਓ ਵੇਖਦੇ ਵੀ ਇਸ ਵੇਲੇ ਨੰਨੀ ਲਈ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ, ਕਮਾਲ ਦੀ ਖੇਡ ਦਿਖਾ ਰਿਹਾ ਕੱਟਾਂ ਵਾਲਾ ਨੰਨੀ, ਤਕੜਾ ਨੰਬਰ ਆਪਣੀ ਟੀਮ ਲਈ ਜੋੜਦਾ। ਸੁੱਖੇ ਮੱਗੇ ਦੀ ਕਬੱਡੀ ਵਰਿੰਦਰਾ ਪੈ ਰਹੀ ਹੈ ਨਾ, ਮੁੰਡਾ ਕੈਨੇਡਾ ਖੇਡ ਆਇਆ, ਵੱਡੇ ਰਿਕਾਰਡ ਬੋਲਦੇ ਆ। ਆਹ ਨੌਜਵਾਨ ਦੇ ਇਸ ਵੇਲੇ ਚਾਰ ਅੱਗੇ ਲਾਏ ਨੇ, ਚਾਰਾਂ ਦੇ ਉੱਪਰ ਬੋਲਿਆ ਧਾਵਾ ਹੈ। ਹੁਣ ਦੇਖਾਂਗੇ ਚਾਰਾਂ ਦੇ ਵਿੱਚੋਂ ਕੌਣ ਕਮਾਲ ਕਰਦਾ। ਆਹ ਮੁੰਡੇ ਦੀ ਗੱਲ ਕੀਤੀ ਹੈ ਜ਼ਿਲ੍ਹੇ ਹੁਸ਼ਿਆਰਪੁਰ ਦਾ ਨੌਜਵਾਨ, ਇਸ ਵੇਲੇ ਕਰਨ ਕਮਾਲ ਕਰ ਗਏ। ਪੰਜਾਬ ਦਾ ਸਭ ਤੋਂ ਵੱਧ ਐਜੂਕੇਟਡ ਡਿਸਟ੍ਰਿਕਟ ਹੈ ਮੇਰੇ ਵੀਰੋ ਹੁਸ਼ਿਆਰਪੁਰ, ਤੇ ਕਰਨ ਨੇ ਬਹਿਜਾ ਬਹਿਜਾ ਕਰਵਾ ਦਿੱਤੀ ਹੈ। ਆਹ ਗੋਰਾ ਕਬੱਡੀ ਭਾ ਰਹੇ ਮੁੰਡੇ ਦਾ ਇਸ ਵੇਲੇ ਨੌਜਵਾਨ, ਰੰਗ ਨਾ ਦੇਖਿਓ ਨਾਮ ਦੇਖੋ, ਮਾਪਿਆਂ ਨੂੰ ਧੀਆਂ ਪੁੱਤਰ ਪਿਆਰੇ ਹੁੰਦੇ ਹੈ। ਇਧਰਲੀ ਸਾਈਡ ਗੋਰੇ ਨੇ ਅੰਕ ਦਾ ਵਾਧਾ ਕਰ ਦਿੱਤਾ ਹੈ, ਇੰਗਲੈਂਡ ਵੀ ਖੇਡਿਆ। ਔਰ ਦੇਖਾਂਗੇ ਇਸ ਵੇਲੇ ਕਬੱਡੀ, ਆਹ ਗੁਰਲਾਲ ਉਧਰ ਕਹਿੰਦੇ ਸੋਸ਼ਲ ਮੀਡੀਆ ਤੇ ਛਾਇਆ ਹੋਇਆ ਸਾਡਾ ਗੋਪੀ ਵੀਰ ਵੀ ਅੱਜ ਦੇ ਮੇਲੇ ਤੇ ਪੁੱਜਾ ਹੋਇਆ, ਐਨ ਕਹਿੰਦੇ ਗੱਲਾਂ ਠੋਕ ਠੋਕ ਕਰਦਾ ਹੈ, ਐਨ ਵੱਖਰੀ ਗੱਲ ਕਰਦਾ ਪਰ ਸਾਹਮਣੇ ਗੱਲ ਕਹਿਣ ਕਬੱਡੀ ਦੀ ਹੈ। ਨੌਜਵਾਨ ਜਾਫੀ ਇਸ ਵੇਲੇ ਜੰਡ ਤਨੂ ਹੀ ਨਾਮ ਹੈ ਇਸ ਨੌਜਵਾਨ ਦਾ, ਐਨ ਗਬਰੂ ਕਮਾਲ ਦਾ ਜਾਫੀ ਮੇਰੇ ਵੀਰੋ, ਕਮਲਜੀਤ ਜੰਡ ਆਇਆ ਹੋਇਆ। ਆਹ ਕਹਿੰਦੇ ਨਿਊਜ਼ੀਲੈਂਡ ਦੀ ਬੇ ਆਫ ਪਲੰਟੀ ਦੀ ਟੀਮ ਦਾ ਮੇਨ ਰੇਡਰ, ਐਨ ਕਹਿੰਦੇ ਇਸ ਵੇਲੇ ਕਬੱਡੀ ਪਾ ਰਿਹਾ ਗੋਪੀ ਜੀ, ਜੀਐਨ ਨੂੰ ਆਖਦੇ ਹੈ ਸਾਡੇ ਸੋਸ਼ਲ ਮੀਡੀਆ ਦੇ ਸਟਾਰ ਨੇ, ਗੋਪੀ ਸਾਡੇ ਦਰਮਿਆਨ ਵੀਰ ਆਇਆ, ਜੀਐਨ ਨੂੰ ਆਖਦੇ ਹੈ। ਸਾਹਮਣੇ ਪਿੰਦਰ ਚਮਿਆਰੇ ਵਾਲਾ ਟੰਗੇ ਵਾਲੇ ਤਾਰੀ ਨੂੰ ਮਾਣ ਹੈ ਮੁੰਡੇ ਦੀ ਖੇਡ ਤੇ, ਸਾਹਮਣੇ ਬੱਲੇ ਜੌਲ ਨੇ ਕਬੱਡੀ ਪਾਈ ਹੈ ਨਾ। ਜੌਲਾ ਵਾਲਾ ਇਸ ਵੇਲੇ ਬੱਲਾ ਗੁਰਦਾਸਪੁਰੀਆ ਕਬੱਡੀ ਕਬੱਡੀ ਘਰ ਦਾ ਅੱਗੇ ਨੂੰ ਵੱਧ ਚੁੱਕਿਆ ਹੈ। ਔਰ ਚਾਰ ਖਿਡਾਰੀਆਂ ਦੇ ਵਿੱਚੋਂ ਫੇਰ ਮੇਲਾ ਲੁੱਟੀ ਆਉਂਦਾ ਹੈ, ਔਰ ਕਹਿੰਦੇ ਵੱਡੇ ਵੱਡੇ ਧਾਵੀ ਅੱਜ ਕਹਿਰੋ ਵਿੱਚ ਸੁੱਟੀ ਆਉਂਦਾ ਹੈ, ਮੇਲਾ ਲੁੱਟੀ ਆਉਂਦਾ ਹੈ। ਪ੍ਰਿਯੰਕੇ ਦਾ ਰੇਡਰ ਨੇ ਜੋੜ ਦਿੱਤਾ ਹੈ ਨੰਬਰ, ਇਸ ਵੇਲੇ ਕਹਿੰਦੇ ਧਾਵੀ ਨੇ ਜੋੜ ਦਿੱਤਾ ਹੈ। ਨੰਨੀ ਕੱਟਾਂ ਵਾਲਾ ਖੇਡ ਦੇ ਮੈਦਾਨ ਵਿੱਚ ਕਬੱਡੀ ਪਾਵੇਗਾ। ਬਾਬਾ ਬਲਵਿੰਦਰ ਸਿੰਘ ਜੀ ਕਬੱਡੀ ਕਲੱਬ ਖਰੂਰ ਸਾਹਿਬ ਦੀ ਟੀਮ ਖੇਡ ਰਹੀ ਹੈ, ਬਰਸਲਾ ਬ੍ਰਦਰਸ ਸਾਡੇ ਅਮਰੀਕਾ ਤੋਂ ਬਸਰਾ ਭਰਾ ਵੱਡਾ ਮਾਣ ਕਰਦੇ ਹੈ, ਰਾਜ ਜਾਮਾਰਾਈ ਦੀ ਖੇਡ ਕਲੱਬ ਹੈ। ਔਰ ਚਾਰਾਂ ਦੇ ਵਿੱਚੋਂ ਦੇਖਾਂਗੇ ਕਾਲਮਾ ਦਾ ਹਰਪਾਲ ਗੁਰਦਿੱਤ ਵਰਗੇ, ਛੋਟੇ ਗੁਰਦਿੱਤ ਵਰਗੇ ਔਰ ਤਜਰਬੇਕਾਰ ਸੱਤੂ ਵਰਗੇ ਹੈ। ਅੰਕੜ ਇਸ ਵੇਲੇ ਕੱਟਾਂ ਵਾਲਾ ਨੰਨੀ ਜੋੜਨੇ ਚ ਕਾਮਯਾਬ ਵਾਲਾ, ਭਾਰੀ ਸਰੀਰ ਹੈ ਮੇਰੇ ਵੀਰੋ, ਜ਼ੋਰਦਾਰ ਸਰੀਰ ਨੌਜਵਾਨ ਗਬਰੂ ਦਾ, ਕਮਾਲ ਦਾ ਨੰਬਰ ਜੋੜਦਾ ਹੋਇਆ ਸਾਹਮਣੇ ਗੁਰਲਾਲ। ਨੌਜਵਾਨ ਗਬਰੂ ਕਬੱਡੀ ਪਾਉਣ ਦੇ ਲਈ ਖੰਡੂਰ ਸਾਹਿਬ ਦੀ ਧਰਤੀ ਦਾ, ਇਧਰ ਸੁੱਖਾ ਵੀ ਭੱਜਿਆ ਫਿਰਦਾ ਔਰ ਸਾਹਮਣੇ ਵੇਖਦਾ ਵੀ ਹੋਲਡ ਵਾਲਾ ਨੰਬਰ ਕਹਿੰਦੇ ਜਾਫੀਆਂ ਦਾ ਸਾਹਮਣੇ ਲੱਲੀਆਂ ਲੱਲੀਆਂ ਲੱਲੀਆਂ। ਗੱਲ
ਪਹਿਲਾਂ ਦੁਨੀਆ ਦੇ ਵਿੱਚ ਚੱਲੀਆਂ ਹੈ ਇਹ ਹੈ ਲੱਲੀਆਂ ਵਾਲਾ ਬਿੱਲੀ ਮੇਰੇ ਵੀਰੋ ਇੰਗਲੈਂਡ ਦੀ ਸਲੋ ਕਬੱਡੀ ਕਲੱਬ ਦੇ ਲਈ ਇਸ ਨੌਜਵਾਨ ਨੇ ਬੱਲੇ ਬੱਲੇ ਕਰਵਾਈ ਹੈ ਐਨ ਸਿਰੇ ਦਾ ਜਫਾ ਲਾ ਗਿਆ ਅਗਲੀ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਗੋਰਾ ਵਾਧਾ ਹੋਇਆ ਆਹ ਚਾਰ ਜਾਫੀ ਕਹਿੰਦੇ ਕੰਮੂ ਭਲਵਾਨ ਫਤਿਆਬਾਦ ਵਾਲੇ ਦੇ ਚੰਡੇ ਹੋਏ ਤਿੰਨੇ ਖਹਿਰੇ ਹੋਣਾਂ ਦੀ ਖੇਡ ਕਲੱਬ ਦੇ ਅਰਸ਼ ਖਾਖ ਹੋਣਾਂ ਦੀ ਟੀਮ ਦੇ ਤਿਆਰ ਨੇ ਆਹ ਨੌਜਵਾਨ ਗੱਭਰੂ ਦੀ ਕੀਤੀ ਹੋਈ ਕੋਸ਼ਿਸ਼ ਪਰ ਗੋਰਾ ਕਹਿੰਦੇ ਤਗੜਾ ਨੰਬਰ ਆਪਣੀ ਟੀਮ ਲਈ ਜੋੜ ਗਿਆ ਅਗਲੀ ਰੇਡ ਸੁੱਖਾ ਮੱਘਾ ਪਾ ਰਿਹਾ ਨਾ ਜੋੜੇ ਸੰਗੇ ਦੀ ਧਰਤੀ ਦਾ ਨੌਜਵਾਨ ਇਸੇ ਲਈ ਗੁਰੂ ਦਾ ਖਾਲਸਾ ਕਬੱਡੀ ਪਾਵੇਗਾ ਚਾਰ ਖਿਡਾਰੀਆਂ ਦੇ ਵਿੱਚੋਂ ਹੋਰ ਦੇਖਾਂਗੇ ਕੌਣ ਕਮਾਲ ਕਰਦਾ ਸ਼ਹੀਦ ਸੰਦੀਪ ਨੰਗਲੰਮੀਆਂ ਸਪੋਰਟਸ ਕਲੱਬ ਸ਼ਹੀਦ ਭਾਈ ਲਖਮੀਰ ਸਿੰਘ ਕਬੱਡੀ ਕਲੱਬ ਘਰਿਆਲੇ ਦੀ ਜਿਹੜੀ ਟੀਮ ਹੈ ਔਰ ਸਾਡੇ ਵੱਡੇ ਵੀਰ ਗੁਰਮਿੰਦਰ ਸਿੰਘ ਜੀ ਹਾਂਗਕਾਂਗ ਤੋਂ ਝੰਡੇ ਕੇ ਪਰਿਵਾਰ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਸਾਡੇ ਮੱਖਣ ਮੱਖੀ ਨੇ ਭੂਰਿਆਂ ਦੇ ਗਿੰਦਰੋਂ ਦੀ ਟੀਮ ਲੈ ਕੇ ਪਹੁੰਚਣ ਦੀ ਕਿਰਪਾਲਤਾ ਕਰਨਗੇ ਇਧਰਲੀ ਸਾਈਡ ਪੁਆਇੰਟ ਜਿਹੜਾ ਨੱਥੂ ਚੱਕ ਬੈਂਕੇ ਦੀ ਟੀਮ ਦੇ ਖਾਤੇ ਸੰਘਵਾਲ ਵਾਲੇ ਕਹਿੰਦੇ ਸ਼ਕਤੀਮਾਨ ਨੇ ਨੱਥੂ ਚੱਕ ਬੈਂਕਾਂ ਦੀ ਟੀਮ ਦੇ ਲਈ ਲਾਲੀ ਵੀਰ ਉਹਨਾਂ ਦੀ ਜੋਗੇ ਹੋਣਾਂ ਦੀ ਟੀਮ ਦੇ ਲਈ ਬੱਲੇ ਬੱਲੇ ਕਰਵਾ ਦਿੱਤੀ ਹੈ ਔਰ ਸਾਹਮਣੇ ਚਮਿਆਰੇ ਵਾਲਾ ਪਿੰਦਰ ਇਸ ਵੇਲੇ ਐਨ ਉੱਡੂ ਉੱਡੂ ਕਰਦਾ ਸਰੀਰ ਛਾਲਾ ਮਾਰਦਾ ਨੌਜਵਾਨ ਔਰ ਤਗੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹਾਂ ਬਿੱਲਾ ਜੌਲ ਇਸ ਵੇਲੇ ਕਹਿੰਦੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਲਾੜ ਜੌਲ ਨੂੰ ਮਾਣ ਹੈ ਇਸ ਨੌਜਵਾਨ ਦੀ ਖੇਡ ਤੇ ਆਹ ਤਗੜਾ ਨੰਬਰ ਕਹਿੰਦੇ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹਾਂ ਨੰਨੀ ਕੱਟਾਂ ਵਾਲਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਆਹ ਸੀਜ਼ਨ ਦੇ ਵਿੱਚ ਖਿਡਾਰੀ ਕਬੱਡੀ ਪਾਉਣ ਦੇ ਲਈ ਵੱਧ ਰਿਹਾ ਆ ਗਿਆ ਕਹਿੰਦੇ ਨੰਨੀ ਕੱਟਾਂ ਵਾਲਾ ਤੇ ਭਾਰੇ ਪੱਟਾਂ ਵਾਲਾ ਇਸੇ ਲਈ ਆਹ ਭਾਰੀ ਸਰੀਰ ਹੈ ਨੌਜਵਾਨ ਦਾ ਚਾਰ ਜਾਫੀ ਅੱਗੇ ਲਾਏ ਨੇ ਨੱਥੂ ਚੱਕ ਦੀ ਕਹਿੰਦੇ ਟੀਮ ਖੇਡਦੀ ਹੈ ਬੈਂਕੇ ਵਾਲਾ ਜੈਦੀ ਭਰਾ ਵੀ ਚੇਚੇ ਤੌਰ ਤੇ ਆਇਆ ਸਰਹਾਲੀ ਵਾਲੇ ਵੀਰੇ ਦਾ ਗੱਡਵਾ ਧੰਨਵਾਦ ਕਰਦੇ ਹਾਂ ਆਸਟ੍ਰੇਲੀਆ ਤੋਂ ਕਹਿੰਦੇ ਸੀਜ਼ਨ ਖੇਡਣ ਦੇ ਲਈ ਆਇਆ ਔਰ ਇਸ ਵੇਲੇ ਕਬੱਡੀ ਕਹਿੰਦੇ ਨੰਨੀ ਦੀ ਟੱਕਰ ਟੱਕਰ ਉਹ ਵਰਿੰਗਾ ਵਾਲਾ ਪਰ ਕਹਿੰਦੇ ਪ੍ਰਸਿੱਧ ਸ੍ਰੀ ਖਡੂਰ ਸਾਹਿਬ ਕਰ ਦਿੱਤਾ ਨੰਨੀ ਦੀ ਖੇਡ ਵਧੀਆ ਲੱਗੀ ਤਾੜੀਆਂ ਮਾਰੋ ਮੁੰਡੇ ਲਈ ਜ਼ੋਰਦਾਰ ਨੰਨੀ ਕੱਟਾਂ ਵਾਲਾ ਵਰਿੰਦਰ ਕਹਿੰਦਾ ਭਾਰੇ ਪੱਟਾਂ ਵਾਲਾ ਤੇ ਇਹਦਾ ਕੰਮ ਵੀ ਕਬੱਡੀ 'ਚ ਸਿੱਧਾ ਸਾਧਾ ਜੱਟਾਂ ਵਾਲਾ ਹੈ ਇਹਦਾ ਕੰਮ ਵੀ ਕਬੱਡੀ ਵਿੱਚ ਸਿੱਧਾ ਸਾਧਾ ਜੱਟਾਂ ਵਾਲਾ ਐਨ ਮੁੰਡਾ ਧੁੱਸਦੇ ਹੀ ਆਉਂਦਾ ਹੈ ਆਓ ਸਾਹਮਣੇ ਇਸ ਵੇਲੇ ਕਹਿੰਦੇ ਨੌਜਵਾਨ ਗੱਭਰੂ ਦੀ ਪਈ ਹੋ ਰੇਡ ਸੁੱਖਾ ਮੱਘਾ ਖੇਡ ਮੈਦਾਨ ਦੇ ਵਿੱਚ ਪਾ ਰਿਹਾ ਕਬੱਡੀ ਯੂਰਪ ਨਿਊਜ਼ੀਲੈਂਡ ਦੇ ਖੇਡ ਮੈਦਾਨਾਂ ਵਿੱਚ ਤਗੜਾ ਖੇਡਿਆ ਸਿਮਾ ਪੱਤਣਾ ਵਾਲਾ ਕੋਸ਼ਿਸ਼ ਕਰਦਾ ਹੈ ਪਰ ਨੰਬਰ ਧਾਵੀ ਦਾ ਅੱਜ ਠਾਠਾ ਮਾਰਦਾ ਕੱਠ ਹੈ ਵੱਡਾ ਕੱਠ ਹੈ ਇਤਿਹਾਸਿਕ ਧਰਤੀ ਹੈ ਕੈਰੋ ਦੀ ਧਰਤੀ ਮੁੱਖ ਮੰਤਰੀਆਂ ਦੀ ਧਰਤੀ ਹੈ ਮੇਰੇ ਵੀਰੋ ਔਰ ਦੁਨੀਆ ਦੇ ਵਿੱਚ ਗੱਲਾਂ ਆਉਂਦੀਆਂ ਹੈ ਕੈਰੋ ਦੇ ਕਬੱਡੀ ਕੱਪ ਦੀਆਂ ਜਿਹੜੇ ਕਬੱਡੀ ਨੂੰ ਪਿਆਰ ਕਰ ਰਹੇ ਹੈ ਉਹ ਅੱਜ ਦਾ ਦਿਨ ਵਿਦੇਸ਼ਾਂ ਦੇ ਵਿੱਚ ਸਪੈਸ਼ਲ ਫ੍ਰੀ ਰੱਖਦੇ ਹੈ ਵੀ ਆਪਾਂ ਕੈਰੋ ਦਾ ਕੱਪ ਵੇਖਣਾ ਲਾਈਵ ਕਿਉਂਕਿ ਪ੍ਰਬੰਧ ਵਧੀਆ ਹੁੰਦੇ ਹੈ ਇਨਾਮ ਵਧੀਆ ਹੁੰਦੇ ਹੈ ਖਿਡਾਰੀ ਵਧੀਆ ਪੁੱਜਦੇ ਹੈ ਤੇ ਕਹਿੰਦੇ ਸੱਤੂ ਖੰਡੂਰ ਸਾਹਿਬ ਵਾਲਾ ਸਿਰਾ ਲਾਈ ਜਾਂਦਾ ਮੇਰੇ ਵੀਰੋ ਅੱਜ ਦੇ ਮੇਲੇ ਤੇ ਧੁੰਮਾ ਪਾਈ ਜਾਂਦਾ ਸਾਹਮਣੇ ਬਿੱਲੇ ਜੌਲ ਨੇ ਕਬੱਡੀ ਪਾਤੀ ਵਰਿੰਦਰਾ ਨਾ ਇਧਰਲੀ ਸਾਈਡ ਬਿੱਲੇ ਨੇ ਧਾਵਾ ਬੋਲ ਦਿੱਤਾ ਉਹ ਦੇਖਾਂਗੇ ਹੁਸ਼ਿਆਰਪੁਰੀਆ ਤੇ ਗੁਰਦਾਸਪੁਰੀਆ ਉਹ ਟੱਕਰ ਸਿਰੇ ਦੀ ਉਹ ਕਿਆ ਬਾਤ ਬਾਬੀ ਨੌਜਵਾਨਾਂ ਚੜ੍ਹਦੀ ਵਰੇਸ ਦਾ ਡੱਕ ਪਾਵੇਗਾ ਕਿ ਨਹੀਂ ਬਿੱਲੇ ਜੌਲ ਨੂੰ ਵੱਡਾ ਤਜਰਬਾ ਹੈ ਮਾ ਖੇਡ ਕਬੱਡੀ ਦਾ ਔਰ ਰਿੰਕੂ ਬ੍ਰਹਮਪੁਰਾ ਰੋਜੀ ਸਾਹਿਬ ਦਾ ਭਤੀਜਾ ਹੈ ਤੇ ਨਾਲ ਮਨਮੋਹਨ ਸਿੰਘ ਜੀ ਘਰਿਆਲਾ ਸਾਹਿਬ ਚੇਚੇ ਤੌਰ ਤੇ ਵੱਡਾ ਸਤਿਕਾਰ ਕਰਦੇ ਹੈ ਉਹ ਬਿੱਲੇ ਦੀ ਖੇਡ ਕਿੱਦਾਂ ਦੀ ਲੱਗਦੀ ਤਾੜੀਆਂ ਮਾਰਦੇ ਵਾ ਜ਼ੋਰਦਾਰ ਲਾਓ ਦੁਨੀਆ ਖੁਸ਼ ਹੈ ਸਾਹਮਣੇ ਪਿੰਦਰ ਚਮਿਆਰੇ ਵਾਲਾ ਮੇਰੇ ਵੀਰੋ ਹੈ ਨੋਡੂ ਨੋਡੂ ਕਰਦਾ ਸਰੀਰ ਖੇਡ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਚਾਰ ਜਾਫੀਆਂ ਵਿੱਚੋਂ
ਪਰ ਸਾਹਮਣੇ ਪਿੰਦਰ ਚਮਿਆਰੇ ਵਾਲਾ ਪੱਕੇ ਤੌਰ ਤੇ ਨਿਊਜ਼ੀਲੈਂਡ ਦੇ ਵਿੱਚ ਵੱਸਦਾ ਹੈ, ਇੰਡੀਆ ਦੇ ਵਿੱਚ ਆਇਆ ਹੋਇਆ ਮੇਰੇ ਵੀਰੋ, ਪੰਜਾਬ ਦਾ ਖੇਡ ਸੀਜ਼ਨ ਖੇਡਣ ਦੇ ਲਈ ਸਾਹਮਣੇ ਕਬੱਡੀ ਕਹਿੰਦੇ ਸੁੱਖੇ ਮੱਕੇ ਨੇ ਪਾ ਦਿੱਤੀ ਹੈ। ਹੁਣ ਚਾਰ ਜਾਫੀ ਨੱਥੂ ਚੱਕ ਬੈਂਕਾਂ ਦੀ ਟੀਮ ਦੇ ਤਿਆਰ ਨੇ, ਚਾਹ ਦੇ ਵਿੱਚੋਂ ਵੇਖਦਾ ਵੀ ਸਿੰਮਾ ਪੱਤਣਾ ਵਾਲਾ ਇੱਕ ਯੋਰਨਾ ਜਫੇ ਲਾਉਣ ਦੇ ਵਿੱਚ ਪ੍ਰਸਿੱਧ ਹੈ। ਵੱਜਦੀਆਂ ਢੌਲਾ ਨੰਬਰ ਰੇਡਰ ਦੇ ਹਿੱਸੇ ਜਾ ਜੁੜਿਆ, ਆਓ ਫੇਰ ਨੰਨੀ ਕੱਟਾਂ ਵਾਲਾ ਚੱਲਿਆ ਧਾਰੇ ਪੱਟਾਂ ਵਾਲਾ ਤੇ ਕੰਮ ਸਿੱਧੇ ਸਾਧੇ ਜੱਟਾਂ ਵਾਲਾ ਨੌਜਵਾਨ ਇਸ ਵੇਲੇ ਗੁਰੂ ਦਾ ਖਾਲਸਾ ਕਬੱਡੀ ਭਾਵੇਗਾ। ਬਾਬਾ ਬਿਸ਼ਨ ਨਾਥ ਜੀ ਸਪੋਰਟਸ ਕਬੱਡੀ ਕਲੱਬ ਨੱਥੂ ਚੱਕ ਦੀ ਟੀਮ ਵੱਲੋਂ ਨੌਜਵਾਨ ਨੇ ਧਾਵਾ ਬੋਲ ਦਿੱਤਾ, ਔਰ ਚਾਰ ਅੱਗੇ ਕਰ ਲਏ ਨੇ। ਹੁਣ ਚਾਰਾਂ ਦੇ ਵਿੱਚੋਂ ਦੇਖਾਂਗੇ ਕੌਣ ਨੰਨੀ ਫੜਦਾ, ਕੌਣ ਕਮਾਲ ਕਰਦਾ। ਚਾਰੇ ਦੇ ਚਾਰੇ ਕਹਿੰਦੇ ਅੱਜ ਦੇ ਸਮੇਂ ਦੇ ਟੱਪ ਜਾਫੀ ਨੇ। ਨੱਥੂ ਚੱਕ ਪਿੰਡ ਕਹਿੰਦੇ ਵੱਡੇ ਭਰਾ ਮਨੂ ਪੰਨੂ ਦਾ ਪਿੰਡ ਹੈ, ਜਿਹੜਾ ਕਹਿੰਦੇ ਵੱਡੀ ਸਪੋਰਟ ਕਰਦਾ ਹੈ, ਵੱਡੇ ਪਿਆਰ ਪਾਉਂਦਾ ਕਰਦਾ ਹੈ, ਸਤਿਕਾਰ ਕਰਦੇ ਹੈ। ਇਧਰਲੀ ਸਾਈਡ ਦੇਖਾਂਗੇ ਕਬੱਡੀ ਗੁਰਲਾਲ ਦੀ ਹੈ, ਔਰ ਚਾਰਾਂ ਦੇ ਵਿੱਚੋਂ ਦੇਖਾਂਗੇ ਲੱਲੀਆਂ ਵਾਲੇ ਕਹਿੰਦੇ ਸੰਦੀਪ ਦੇ ਮੇਰੇ ਵੀਰੋ ਜਦੋਂ ਧਾਵੇ ਬੋਲੇ ਹੈ ਤੇ ਦਰਸ਼ਕਾਂ ਨੇ ਰੀਡਾਂ ਦੇਖ ਕੇ ਭੰਗੜੇ ਪਾਏ ਹੈ, ਸ਼ਾਲ ਦੁਨੀਆ ਭਰ ਦੇ ਵਿੱਚ ਪ੍ਰਸਿੱਧ ਰਹੀ ਹੈ, ਪਰ ਐਂਕਰ ਜਿਹੜਾ ਗੁਰਲਾਲ ਨੇ ਜੋੜ ਦਿੱਤਾ ਹੈ। ਸਾਹਿਬ ਸਿੰਘ ਯੂ ਐਸ ਏ, ਸੰਦੀਪ ਸ਼ਬਾਜਪੁਰਾ, ਗਗਨਦੀਪ ਸਿੰਘ, ਸਤਨਾਮ ਬਾਠ, ਸਰਵਨ ਔਲਖ ਕੈਨੇਡਾ, ਦਲਜੀਤ ਹਾਲੈਂਡ, ਨਾਲ ਹਰਿੰਦਰ ਸਿੰਘ ਜੀ ਔਲਖ ਸਾਹਿਬ ਜਰਮਨੀ ਤੇ ਗੁਰਸੇਖ ਸਿੰਘ ਜੀ ਔਲਖ ਡਾਇਰੈਕਟਰ ਸਾਹਿਬ, ਇਹਨਾਂ ਦਾ ਧੰਨਵਾਦ ਹੈ। ਇਧਰਲੀ ਸਾਈਡ ਚਮਿਆਰੇ ਵਾਲਾ ਅੰਕ ਜੋੜਨ ਵਿੱਚ ਕਾਮਯਾਬ ਹੈ, ਉਹ ਸੁੱਖਾ ਮੱਗਾ ਆ ਗਿਆ ਖੇਡ ਦੇ ਮੈਦਾਨ ਦੇ ਵਿੱਚ ਤੇ ਗੋਲ ਚਮਿਆਰੇ ਵਾਲਾ ਸਿਰੇ ਦੀਆਂ ਰੇਡਾਂ ਭਾ ਰਿਹਾ। ਹਾਂ ਸੁੱਖਾ ਮੱਗਾ ਮੇਰੇ ਵੀਰੋ, ਜੋੜੇ ਸੰਘਿਆ ਵਾਲਾ ਨੌਜਵਾਨ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਸੀਤਾ ਪੱਤਣਾ ਵਾਲਾ ਲੱਲੀਆਂ ਵਾਲੇ ਜੱਗੇ ਦੇ ਨਾਲ ਜੋੜੀ ਪ੍ਰਸਿੱਧ ਚੜ੍ਹਦੀ ਕਲਾ ਦੀ ਖੇਡ ਕਲੱਬ ਦੇ ਲਈ ਰਹੀ ਹੈ। ਹਾਂ ਸੰਭਾਲ ਵਾਲਾ ਸ਼ਕਤੀਮਾਨ ਹੈ, ਹਾਂ ਲੱਲੀਆਂ ਵਾਲੇ ਸੰਦੀਪ ਦੇ ਪਿੰਡ ਦਾ ਹੈ, ਇਹ ਬਿੱਲੀ ਹੈ ਕੈਨੇਡਾ ਇੰਗਲੈਂਡ ਦੇ ਖੇਡ ਮੈਦਾਨਾਂ ਵਿੱਚ ਖੇਡਣ ਵਾਲਾ। ਪਰ ਸਾਹਮਣੇ ਸੁੱਖਾ ਮੱਗਾ ਤਕੜਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਨੰਨੀ ਕੱਟਾਂ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਫੇਰ ਵੱਧ ਰਿਹਾ ਕਿ ਰੀਅਲ ਟੱਕਰ ਕੋਈ ਚੀਜ਼ ਨਹੀਂ ਫੇਕ, ਜਦੋਂ ਵੱਜਦੀ ਟਿਕਾਣੇ ਨਿਕਲੇ ਕੰਨਾਂ ਵਿੱਚੋਂ ਸੇਕ, ਰੀਅਲ ਟੱਕਰ ਕੋਈ ਚੀਜ਼ ਨਹੀਂ ਉਹ ਫੇਕ, ਜਦੋਂ ਵੱਜਦੀ ਟਿਕਾਣੇ ਆਉਂਦਾ ਅਗਲੇ ਕੰਨਾਂ ਵਿੱਚੋਂ ਸੇਕ, ਵਿੱਚੋਂ ਸੇਕ ਆਉਂਦਾ ਕੰਨਾਂ ਵਿੱਚੋਂ ਸੇਕ। ਇਧਰਲੀ ਸਾਈਡ ਨੰਨੀ ਦੀ ਫੇਰ ਕਬੱਡੀ ਭੈਰੀ ਹੈ, ਵੜਿੰਗ ਪਿੰਡ ਹੈ, ਖੇਡਿਆ ਸ਼੍ਰੀ ਖੜੂਰ ਸਾਹਿਬ ਦੇ ਲਈ। ਆਹ ਨੰਬਰ ਚਾਚਾ ਜੀ ਆਖਦੇ ਹੋਲਡ ਹੈ, ਔਰ ਉਹਨਾਂ ਦਾ ਡਿਸੀਜਨ ਜਾਫੀ ਦਾ ਕਲੀਅਰ ਕਰਕੇ ਫੇਰ ਦੱਸਿਆ ਜਾਵੇਗਾ। ਔਰ ਮੈਂ ਬੇਨਤੀ ਕਰਾਂਗਾ ਸੁੱਖਾ ਸਰਵਕੋਟ ਜੀ ਜ਼ਿੰਮੇਵਾਰੀ ਸਾਂਭਣਗੇ, ਉਹ ਕਬੱਡੀ ਬਿੱਲੇ ਚੋਲ ਦੀ ਸ਼ਕਤੀ ਮਾਲ। ਪਰ ਇਧਰਲੀ ਸਾਈਡ ਬਿੱਲੀ ਕਮਾਲ ਕਰ ਗਿਆ, ਪਰ ਨੌਜਵਾਨ ਨੇ ਉਂਗਲ ਖੜੀ ਕੀਤੀ ਹੈ ਬਿੱਲੇ ਜੋਲ ਨੇ। ਰਾਮ ਗੁਰੂ ਵਾਲੀ ਜੀ ਨਹੀਂ ਮੰਨਦੇ ਅੰਕੀੜੇ, ਇਸ ਵੇਲੇ ਕਹਿੰਦੇ ਰੇਡਰ ਨੇ ਜੋੜ ਦਿੱਤਾ ਗੋਰਾ ਕਬੱਡੀ ਪਾਵੇਗਾ। ਉਹ ਕੈਰੋ ਵਾਲੇ ਉਹ ਨਜ਼ਾਰਾ ਉਹਨਾਂ ਦੇ ਤਾੜੀਆਂ ਮਾਰਦੇ ਵਾ ਜ਼ੋਰਦਾਰ, ਐਨ ਦੁਨੀਆ ਖੁਸ਼ ਹੈ ਗੋਰਾ ਜਗਰਾਲ ਵਾਲਾ। ਉਧਰ ਗੁਰਦਿੱਤ ਤਿਆਰ ਹੈ, ਕਿਸ਼ਨਗੜੀਆ ਸੱਤੂ ਸਿਰਾ ਲਾਈ ਜਾਂਦਾ ਹੈ, ਹਾਂ ਸੱਤੂ ਸਿਰਾ ਲਾਈ ਜਾਂਦਾ। ਪਰ ਸਾਹਮਣੇ ਇਸ਼ਾਰਾ ਕੀ ਹੈ ਵੀ ਨੰਬਰ ਗੋਰੇ ਦਾ ਹੈ, ਰੀਪਲੇ ਦੀ ਫੇਰ ਮੰਗ ਕੀਤੀ ਜਾ ਰਹੀ ਹੈ। ਐਨ ਕਹਿੰਦੇ ਇਧਰ ਅਰਸ਼ ਵਰਗੇ ਖਿਡਾਰੀ ਖੇਡ ਮੈਦਾਨ ਦੇ ਵਿੱਚ ਪੁੱਜ ਗਏ ਹੈ, ਸਾਹਮਣੇ ਨੌਜਵਾਨ ਸੁੱਖਾ ਕਬੱਡੀ ਪਾ ਰਿਹਾ ਹੈ। ਚਾਰ ਜਾਫੀਆਂ ਦੇ ਵਿੱਚ ਹੁਣ ਕਿਹੜਾ ਨੌਜਵਾਨ ਕੋਸ਼ਿਸ਼ ਕਰਦਾ, ਸੰਭਾਲ ਵਾਲਾ ਸ਼ਕਤੀਮਾਨ ਪੱਤੜਾ ਵਾਲਾ ਸੀਤਾ ਮੇਰੇ ਵੀਰੋ, ਆਹ ਨੌਜਵਾਨ ਗੱਭਰੂ ਕਮਾਲ ਦਾ ਜਾਫੀ
ਜਾ ਵਸਿਆ ਕੈਨੇਡਾ ਦੀ ਧਰਤੀ ਤੇ ਆਇਆ ਹੋਇਆ ਕਹਿੰਦੇ ਖੇਡ ਸੀਜ਼ਨ ਖੇਡਣ ਦੇ ਲਈ ਤਕੜਾ ਜਫਾ ਲਾ ਕੇ ਐਨ ਸਿਰੇ ਦਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਅਗਲੀ ਕਬੱਡੀ ਪਿੰਦਰ ਚਮਿਆਰੇ ਵਾਲੇ ਦੀ ਪੈ ਰਹੀ ਹੈ। ਨੌਜਵਾਨ ਕਹਿੰਦੇ ਨਿਊਜ਼ੀਲੈਂਡ ਤੋਂ ਖੇਡ ਸੀਜ਼ਨ ਖੇਡਣ ਦੇ ਲਈ ਆਇਆ ਪਿੰਦਰ ਦੀ ਕਬੱਡੀ ਹੈ ਔਰ ਗੁਰਦਿੱਤ ਹੋ ਮੂਹਰੇ ਆਹ ਛੋਟੇ ਗੁਰਦਿੱਤ ਦੇ ਨਾਲ ਜਿਹੜੀ ਟੱਕਰ ਹੋਈ ਹੈ ਤੇ ਅੰਕ ਜਿਹੜਾ ਰੇਡਰ ਨੇ ਜੋੜ ਦਿੱਤਾ ਹੈ। ਗੁਰਲਾਲ ਇਸੇ ਲਈ ਕਬੱਡੀ ਕਬੱਡੀ ਘਰ ਦਾ ਅੱਗੇ ਨੂੰ ਵੱਧ ਚੁੱਕਿਆ ਹੈ। 12 ਜਨਵਰੀ ਨੂੰ ਕੇਂਦਰਵੀਰ ਅਮਰੀਕਾ ਵਾਲਾ ਨਿਸ਼ਾਨ ਸੰਧੂ ਅਮਰੀਕਾ ਗੁਰਸਾਹਿਬ ਸਿੰਘ ਜੀ ਭੁੱਲਰ ਨੂੰ ਆਖਦੇ ਹੈ ਸਾਰੇ ਐਨਆਰਆਈ ਭਰਾਵਾਂ ਦੇ ਨਾਲ ਮਿਲ ਕੇ ਵੱਡਾ ਟੂਰਨਾਮੈਂਟ ਕਰਵਾਉਣਾ ਹੈ। ਇਧਰਲੀ ਸਾਈਡ ਕਬੱਡੀ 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 ਹੋਈ ਪਈ ਹੈ। ਭਾਵੀ ਗੁਰਲਾਲ ਅੰਕ ਇਸੇ ਲਈ ਪਿੰਦੇ ਖਹਿਰੇ ਉਹਨਾਂ ਦੇ ਚਹੇਤੇ ਨੇ ਅਰਸ਼ ਖੱਖ ਉਹਨਾਂ ਦੇ ਮੇਰੀ ਵੀਰੋ ਬਸਰਾ ਭਰਾਵਾਂ ਦੇ ਅਮਰੀਕਾ ਵਾਲਿਆਂ ਦੇ ਚਹੇਤੇ ਨੇ ਰਾਜ ਉਹਨਾਂ ਦੀ ਟੀਮ ਨੇ ਨੌਜਵਾਨ ਨੇ ਕਹਿੰਦੇ ਅੰਕ ਦਾ ਵਾਧਾ ਕਰ ਦਿੱਤਾ ਹੈ। ਇਧਰਲੀ ਸਾਈਡ ਇਸ ਵੇਲੇ ਕਹਿੰਦੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਉਧਰ ਗੋਪੀ ਭਲਾਈ ਆਣੇ ਵਾਲਾ ਸਾਡਾ ਵੀਰ ਸੋਸ਼ਲ ਮੀਡੀਆ ਤੇ ਅੱਜ ਕੱਲ ਚਰਚਾ ਹੈ ਜਿਸ ਗੱਭਰੂ ਦੀ ਮੇਰੇ ਵੀਰੋ ਦੁਨੀਆ ਐਨ ਗੱਲਾਂ ਸੁਣਦੀ ਹੈ ਕਿਉਂਕਿ ਖੇਡ ਪੰਜਾਬੀ ਦੇ ਵਿੱਚ ਪੰਜਾਬ ਦੇ ਵਿੱਚ ਵਾਪਰ ਰਹੀ ਹਰ ਘਟਨਾ ਦੇ ਉੱਪਰ ਮੇਰੇ ਵੀਰੋ ਪੰਜਾਬ ਦੇ ਮਾਹੌਲ ਬਾਰੇ ਸਿਆਸਤ ਬਾਰੇ ਐਨ ਖੁੱਲ ਕੇ ਤੇ ਖੁੱਭ ਕੇ ਗੱਲ ਕਰਦਾ ਗੋਪੀ ਭਲਾਈ ਆਣੇ ਵਾਲਾ ਉਹ ਵੀ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ ਸਾਹਮਣੇ ਵੇਖ ਰਿਹਾ ਵੀ ਇਸ ਵੇਲੇ ਗੁਰਵੀਰ ਇਸ਼ਾਰਾ ਕੀ ਹੈ ਨੰਬਰ ਇਸ ਵੇਲੇ ਰੇਡਰ ਦਾ ਹੈ ਬਾਬਾ ਬਲਵਿੰਦਰ ਸਿੰਘ ਜੀ ਕਬੱਡੀ ਕਲੱਬ ਖੰਡੂਰ ਸਾਹਿਬ ਦੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਹੋ ਗਿਆ ਹੈ। ਗੋਰਾ ਜਗਰਾਲ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ ਕਿ ਔਖੇ ਰੋਕਣੇ ਤੂਫਾਨ ਪਾਣੀ ਨੇਰੀਆਂ ਔਖੇ ਰੋਕਣੇ ਖਿਡਾਰੀ ਸਾਨਾ ਵਰਗੇ ਔਖਾ ਕੁਝ ਨਹੀਂ ਪ੍ਰੀਤ ਭੁੱਟੇ ਵਾਲਿਆ ਹੈ ਬੰਦਾ ਚਾਹੇ ਤਾਂ ਹਿਲਾ ਕੇ ਜੱਗ ਧਰ ਦੇ ਬੰਦਾ ਚਾਹੇ ਤਾਂ ਹਿਲਾ ਕੇ ਜੱਗ ਧਰ ਦੇ। ਇਧਰਲੀ ਸਾਈਡ ਗੋਰੇ ਨੇ ਕਮਾਲ ਕਰ ਦਿੱਤੀ ਕਿਆ ਬਾਤ ਉਹ ਤਾੜੀਆਂ ਮਾਰਦਾ ਜਲੰਧਰੀਏ ਦੇ ਲਈ ਐਵੇਂ ਨਹੀਂ ਮੁੰਡਾ ਇੰਗਲੈਂਡ ਦੇ ਵਿੱਚ ਧੁੰਮਾ ਪਾਇਆ ਅੰਕੜੇ ਇਸ ਵੇਲੇ ਧਾਵੀ ਨੇ ਜੋੜ ਦਿੱਤਾ ਔਰ ਮੈਨੂੰ ਲੱਗਦਾ ਹੈ ਮੈਚ ਸਮਾਪਤ ਹੈ ਜੇ ਮੈਚ ਵਧੀਆ ਲੱਗਿਆ ਦੋਨੋਂ ਟੀਮਾਂ ਦੇ ਪਲੇਅਰਾਂ ਲਈ ਤਾੜੀਆਂ ਜੋੜਦਾ ਸਰੇ ਦਾ ਮੁਕਾਬਲਾ ਖੇਡਿਆ ਗਿਆ। ਅਗਲੀ ਗੱਲ ਸਾਡਾ ਵੱਡਾ ਬਾਈ ਇਸ ਮੇਲੇ ਦੇ ਪ੍ਰਬੰਧਕਾਂ ਦੇ ਨਾਲ ਵੱਡਾ ਪਿਆਰ ਹੈ ਤੇ ਵੱਡਾ ਸਾਥ ਦਿੰਦਾ ਹੈ ਟੂਰਨਾਮੈਂਟ ਕਰਵਾਉਣ ਦੇ ਵਿੱਚ ਬਾਈ ਬੂਟਾ ਉਮਰੀਆਣਾ ਜੋਦਾ ਭਣਾਲ ਜੀ ਆਏ ਤੇ ਜਸ਼ਨ ਸਾਡਾ ਵੱਡਾ ਭਰਾ ਅਮਰੀਕਾ ਦੇ ਵਿੱਚ ਰਹਿੰਦਾ ਉਹਦੇ ਫਾਦਰ ਸਾਹਿਬ ਸਰਦਾਰ ਨਰਵੈਲ ਸਿੰਘ ਜੀ ਆਏ ਹੈ ਚੇਚੇ ਤੌਰ ਤੇ ਧੰਨਵਾਦ ਕਰਦੇ ਸਰਪੰਚ ਸਾਹਿਬ ਔਰ ਗੁਰੂ ਪਾਤਸ਼ਾਹ ਸਾਹਿਬ ਨੇ ਕਿਰਪਾ ਕੀਤੀ ਹੈ ਗਿੰਦੇ ਦਾ ਵੀਰ ਸਰਦਾਰ ਰੇਸ਼ਮ ਸਿੰਘ ਦਾ ਪੁੱਤਰ ਵੀ ਜਾਂ ਵਸਿਆ ਮੇਰੇ ਵੀਰੋ ਕੈਨੇਡਾ ਦੀ ਧਰਤੀ ਤੇ ਵਰਿੰਦਰ ਢਿੱਲੋਂ ਦਾ ਚੇਚੇ ਤੌਰ ਤੇ ਧੰਨਵਾਦ ਕਰਦੇ ਹੈ ਪੰਜਾਬ ਸੰਧੂ ਇਟਲੀ ਤੇ ਰਾਣੇ ਸੰਧੂ ਭਰਾ ਦਾ ਧੰਨਵਾਦ ਹੈ ਔਰ ਕਵਰ 62 ਭਰਾ ਸਾਡਾ ਘਰਿਆਲੇ ਤੋਂ ਮੇਰੇ ਵੀਰੋ ਵੱਡਾ ਸਪੋਰਟਰ ਹੈ ਮਾਂ ਖੇਡ ਕਬੱਡੀ ਦਾ ਔਰ ਬੋਲਾਂ ਦੇ ਲਈ ਵੱਡੇ ਪਿਆਰ ਪਹੁੰਚਦਾ ਕਰਦਾ ਹੈ ਵੱਡਾ ਸਤਿਕਾਰ ਕਰਦੇ ਹਾਂ ਸਾਡੇ ਵੱਡੇ ਭਰਾ ਦਾ। ਇਧਰਲੀ ਸਾਈਡ ਦੁਨੀਆ ਦੇ ਵਧੀਆ ਖਿਡਾਰੀ ਟੱਪਰ ਮਲ ਆ ਰਹੇ ਹੈ ਓਏ ਜੱਗੇ ਨੂੰ ਜਿਹੜੇ ਜਿਹੜੇ ਪਿਆਰ ਕਰਦੇ ਆ ਮਾਝੇ ਦੇ ਤਾੜੀਆਂ ਮਾਰਦੇ ਹੋ ਜ਼ੋਰਦਾਰ ਅਲਗੋ ਕੋਠੀ ਵਾਲਾ। ਇਧਰਲੀ ਸਾਈਡ ਅੰਕਾਂ ਦਾ ਵੀਰਵਾ ਸਾਂਝੇ ਕਰਦੇ ਹਾਂ ਕਿਹੜੀ ਟੀਮ ਦੇ ਕਿੰਨੇ ਨੰਬਰ ਨੇ ਜਿਹੜਾ ਆਹ ਮੁਕਾਬਲਾ ਖੇਡਿਆ ਗਿਆ ਹੈ ਬਾਬਾ ਬਲਵਿੰਦਰ ਸਿੰਘ ਜੀ ਸਪੋਰਟਸ ਕਬੱਡੀ ਕਲੱਬ ਖਡੂਰ ਸਾਹਿਬ ਉਸ ਟੀਮ ਦੇ ਨੰਬਰ ਨੇ 36 ਤੇ ਵਿਰੋਧੀ ਟੀਮ ਬਾਬਾ ਬਿਸ਼ਨਦਾਸ ਜੀ ਸਪੋਰਟਸ ਕਬੱਡੀ ਕਲੱਬ ਨੱਥੂ ਚੱਕ ਸੁਖਰਾਜ ਸਿੰਘ ਲਾਲੀ ਨੱਥੂ ਚੱਕ ਜੁੱਗਾ ਸਿੱਧੂ ਕੈਨੇਡਾ ਟੈਰੀ ਕੈਨੇਡਾ ਮਿੱਠੀ ਸੰਧੂ ਤੇ ਨਾਲ ਹੈਪੀ ਪੰਨੂ ਉਹਨਾਂ ਦੀ ਟੀਮ 40.5 ਨੰਬਰ ਲੈ ਕੇ ਜੇਤੂ ਰਹੀ ਹੈ। ਦੁਨੀਆ ਦਾ ਟਾਪ ਦਾ ਧਾਵੀ ਮੱਖਣ ਮੱਖੀ ਆ ਗਿਆ ਤਾੜੀਆਂ ਮਾਰਦੇ ਵੋ ਜ਼ੋਰਦਾਰ ਉਹ ਜ਼ੋਰ
ਜ਼ੋਰਦਾਰ ਤਾੜੀਆਂ ਮਾਰ ਦਿਓ।